ਮਾਰਨਾ ਤੇ ਸੰਤ ਬਾਬਾ ਜਰਨੈਲ ਸਿੰਘ ਪਿੰਡਰਾਲਿਆਂ ਨੂੰ ਹੀ ਉਹ ਇੱਕ ਦੋ ਦਿਨ ਜਾਂਦੀ ਰਹੀ ਆ ਉੱਥੇ ਉਹਦਾ ਵਾਹ ਨਹੀਂ ਚੱਲਿਆ ਰਿਵਾਲਵਰ ਲੈ ਕੇ ਜਾਂਦੀ ਰਹੀ ਗੁਰੂ ਰਾਮਦਾਸ ਲੰਗਰ ਹਾਲ ਤੇ ਸੰਤ ਬਾਬਾ ਜਰਨੈਲ ਸਿੰਘ ਪਿੰਡਰਾਂ ਵਾਲਿਆਂ ਤੇ ਆਲ ਇੰਡੀਆ ਸਿੱਖ ਸਟੂਡੈਂਟ ਫੈਡਰੇਸ਼ਨ ਤੋਂ ਬਗੈਰ ਪੰਜਾਬ 'ਚ ਪਤਾ ਨਹੀਂ ਕੋਈ ਜਿਹੜਾ ਬਾਹਰ ਚੁਲਦਾ ਇਹ ਗੱਲ ਕਾਂਗਰਸ ਨਾਲੋਂ ਵੱਧ ਅਕਾਲੀਆਂ ਨੂੰ ਵਾਰਾ ਨਹੀਂ ਖਾਂਦੀ संत जरनैल सिंह जी खालसा ਪਿੰਡਰਾਂ वाले मोर्चा इन्हों सौंप के जां संत लौंगोवाल नूं डिक्टेटर बना के अवेसले नहीं सी हो गए जां उह पासे नहीं सी हो गए उह इन्हां दी भोरा भोरा चाल नूं समझदे सी उह डांग फड़ के इन्हां ने मगर खलो गए सी ये कोई भुखे नंगियां दी जथेबंदी नहीं आ ये भखारियां दी जथेबंदी नहीं आ ये दशम पिता ने सानू सारिया ने सगातां दित्तियां ने नवाजिया सानू सानू किसे गल की जिहड़ी आ कोई घाट नहीं आ ते अहीं कोई जे तुहानू बादल साहब किसे गल की घाट आ सानू दस्सियो अहीं पूरी करांगे बादल साहब की झंड दस्तारबंदी वाले दिन ही उन्हां जिहड़ी आ कर दित्ती सी जी इन्हां सारिआं रल के कहा भी इह हुण समझौता उन्नी देर नहीं हो सकता जिन्नी देर संत जरनैल सिंह नूं विचकारों पासे खत्म नहीं किया जा सकता उन्नी देर समझौता नहीं है हो सकता। बादल ने जनसंघ नाल अपनी जिहड़ी आ यारी निभाउण लई जी अकाल तख्त साहब तों मोर्चा लाता एमरजेंसी के विरुद्ध जदों कि सिखां नूं उन्हें छेड़िया नहीं इंदरा ने बड़े मैसेज भी भेजे कि तुहानूं मैं क्या ही कख नहीं तो तुसीं मेरे विरुद्ध क्यों मोर्चे लाई फिरदे जां की गल कही पर बादल टस तो मस नहीं होया लौंगोवाल ते टौरा ते इह ते आप बख्तरबंद गड्डियां च मुड़ के शहीदां दीआं लाशां दे उत्तों दे साडे सामने टप के फौज दीआं गड्डियां दे विच जाके बख्तरबंद गड्डियां जाके बैठे जदों भी गुरु ग्रंथ साहिब दी बेअदबी हुंदी आ बड़े दुख नाल कहना पैंदा कि उदों ही सरकार जिहड़ी आ प्रकाश सिंह बादल दी हुंदी आ खास करके जिहड़ा गुड़का साहब फड़ के हाथ च उहने कसम खाधी ना कौम ने इदों वड्डी गल की हुंदी आ तबार कर गई ते कौम ने कैप्टन नूं जिहड़ा वाराज भाग देता अकाल तख्त साहब ते सौं वी हुण तुसीं खाधियां ने सारे आपां भी दरबार साहब फौज दाखल हुई ते आपां सारे ही इत्थे जिहड़ा वा प्रण पत्र भरे सी कि आपां इत्थे शहादतां देवांगे ते मुकाबला करांगे इन्हां ने भी भरे सी सारिआं भरे सी सारिआं उत्थे कसमां खाधियां प्रण पत्र सारिआं उत्थे अकाल तख्त साहब ते भरे आ ਉਹਨੂੰ ਹੋਇਆ ਵੀ ਜਿਨ੍ਹਾਂ ਲੋਕਾਂ ਨੂੰ ਮੈਂ ਫੜਿਆ ਸੀ ਉਹਨਾਂ ਕਿਸੇ ਨੇ ਮੋਰਚਾ ਨਹੀਂ ਲਾਇਆ ਕਿਸੇ ਨੇ ਐਜੀਟੇਸ਼ਨ ਨਹੀਂ ਕੀਤੀ ਅਤੇ ਜਿਨ੍ਹਾਂ ਨੂੰ ਮੈਂ ਫੜਿਆ ਨਹੀਂ ਉਹਨਾਂ ਲੋਕਾਂ ਨੇ ਮੇਰੇ ਵਿਰੁੱਧ ਜਿਹੜੀ ਆ ਪੰਜਾਬ 'ਚੋਂ ਜਿਹੜੀ ਆ ਆਵਾਜ਼ ਉਠਾਈ ਆ ਅਤੇ ਸਿੱਖਾਂ ਨੇ ਉਠਾਈ ਆ ਉਹਦੇ ਮਨ 'ਚ ਹੋਏਗਾ ਵੀ ਇਹਨਾਂ ਸਿੱਖਾਂ ਨੂੰ ਇੱਕ ਮਤ ਦੇਣੀ ਆ ਸਤਿ ਸ਼੍ਰੀ ਅਕਾਲ ਜੀ ਤੁਸੀਂ ਦੇਖ ਰਹੇ ਹੋ RMB ਟੈਲੀਵਿਜ਼ਨ ਮੈਂ ਰਤਨਦੀਪ ਸਿੰਘ ਢਾਲੀਵਾਲ ਇੱਕ ਵਾਰ ਫਿਰ ਹਾਜ਼ਰ ਹੋਏ ਹਾਂ ਇੱਕ ਅਣਸੁਣੀ ਕਹਾਣੀ ਲੈ ਕੇ ਅੱਲੇ ਜ਼ਖਮ ਪਰ ਖਾਸ ਤੌਰ ਦੇ ਉੱਤੇ ਇਸ ਮੁਲਾਕਾਤ ਦੇ ਵਿੱਚ ਗੱਲਬਾਤ ਹੋਊਗੀ ਸਾਡੀਆਂ ਆਉਣ ਵਾਲੀਆਂ ਪਨੀਰੀਆਂ ਬਾਰੇ ਜਾਂ ਜਿਹੜੇ ਨੌਜਵਾਨ ਹੋਣੇ ਕੀ ਉਹ ਅਸਲ ਦੇ ਵਿੱਚ ਮਤਲਬ ਸਮਝੇ ਨੇ ਵੀ ਜੂਨ 84 ਦੇ ਵਿੱਚ ਅਸਲ ਦੇ ਵਿੱਚ ਲੜਾਈ ਕੀ ਸੀ ਕੀ ਹੋਇਆ ਅਤੇ ਉਦੋਂ ਬਾਅਦ 92-93 ਆਉਂਦੇ ਆਉਂਦੇ ਪੰਜਾਬ ਦੀ ਕਿਹੋ ਜੀ ਤਸਵੀਰ ਰਹੀ ਅਤੇ ਹੁਣ ਜਿਹੜੀ ਮੌਜੂਦਾ ਤਸਵੀਰ ਆ ਖਾਸ ਕਰਕੇ 2015 ਦੇ ਵਿੱਚ ਬੇਅਦਬੀ ਹੁੰਦੀ ਹੈ ਉਸ ਤੋਂ ਬਾਅਦ ਪੰਜਾਬ ਦੀ ਤਸਵੀਰ ਕੁਛ ਬਦਲੀ ਆ ਕਿਉਂ ਬਦਲੀ ਆ ਬਦਲੀ ਆ ਤਾਂ ਇਹਨੂੰ ਕਿਹੜੇ ਪਾਸੇ ਨੂੰ ਜਾਣਾ ਚਾਹੀਦਾ ਗਾ ਸਹੀ ਰੁੱਖ ਕੀ ਹੋ ਸਕਦਾ ਗਾ ਪੰਜਾਬ ਦੀ ਸਿਆਸਤ ਦੇ ਵਿੱਚ ਵੀ ਜੇ ਅਸੀਂ ਇਸ ਟਾਈਮ ਗੱਲ ਕਰਦੇ ਹਾਂ ਬੜੀ ਉਥਲ ਪੁਥਲ ਆ ਬੜੀ ਭੱਜਾ ਨੱਸੀ ਆ ਸਾਡੇ ਨਾਲ ਅੱਜ ਦੀ ਮੁਲਾਕਾਤ ਦੇ ਵਿੱਚ ਅੱਲੇ ਜ਼ਖਮ ਪ੍ਰੋਗਰਾਮ ਦੇ ਵਿੱਚ ਸਾਡੇ ਨਾਲ ਹਾਜ਼ਰ ਰਹਿਣਗੇ ਸੰਤਾਂ ਦੇ ਪੁਰਾਣੇ ਸਾਥੀ ਰਹੇ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਪ੍ਰਧਾਨ ਰਹੇ ਭਾਈ ਮਨਜੀਤ ਸਿੰਘ ਭੂਮਾ ਭੂਮਾ ਜੀ ਸਵਾਗਤ ਹੈ ਸਤਿ ਸ਼੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਰਤਨ ਜੀ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਸਾਡੇ ਵੱਲੋਂ ਬਹੁਤ ਹੀ ਸਤਿਕਾਰ ਸਹਿਤ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਪ ਜੀ ਨੂੰ ਜੀ ਆਇਆਂ ਆਪ ਜੀ ਦਾ ਧੰਨਵਾਦ ਕਰਦੇ ਹਾਂ ਕਿ ਜਿਹੜੇ ਅੱਲੇ ਜ਼ਖਮਾਂ ਨੂੰ ਲੈ ਕੇ
6 जून 1984 जो भारत सरकार ने हमला किया सी वो दर्शकों के तुसी जड़ा वा कहानी रूबरू करवा रहे हैं। बहुत बहुत धन्यवाद जी। आप थोड़ी जी संखेप दे विच गल करांगे 84 दी, जो तुसी फेडरेशन दे विच आउणे हो जां संतां दे नाल आउणे हो, उदों असल दे विच की माहौल सी? बड़े लोगों नूं इह शंका गा वी माहौल बनाया गया सरकार दे द्वारा, फिर उदां दी चीज़ करवाई गई, असल दे विच की सी तस्वीर की सी जिहड़ी सच्ची तस्वीर आ, क्योंकि भरम भुलेखे बड़े पाए जांदे। वेखो रतन जी, आपां गल 1947 तो शुरू कर लैने आ जी। दरबार साहब ते हमले दी जिहड़ी कहानी आ ये 1947 तो ही शुरू हो जाती है जी। जदों साड़ी सिख लीडरशिप अगां वधू सोचदा जी, परछावां छड के जी, ते बचकाना सोच लालचवच सोच दे मगर लग के इस देश दे हाकमां नहरू पटेल गांधी दे मगर लग के, उन्हां दे खौती भरोसिया के मगर लग के अपनी कौम का जड़ा भविख जड़ा वा नहरू पटेल तो इस देश नाल जड़ा वा बन देंदे आ जी। इस हमले की जड़ी आ नी उदन ही रखी गई सी जिदन सानू अंग्रेज साडा एक अपना वखरा देश सी जी, लाहौर दरबार सिख राज महाराजा रणजीत सिंह दा राज जी, साडे को ते राज सी, जिन्हां कोल राज नहीं सी वो देश दे हाकम बन गए जी, जिन्हां कोल 100 साल पहला राज सी ते असी एक बगैर देश तो उहदे एक वसनीक बन गए, जां अंग्रेजां दी गुलामी तो मुड़ के आपां जिहड़ा वा कालियां दी गुलामी गल कह लिए कि आपां उधर नूं तुर गए जी। जिहड़ी गल जदों 3 धिरी वार्ता अंग्रेज़ ने लंडन कीती आ, उस वेले सरदार बलदेव सिंह नूं ना रोकिया कि तुसीं कुछ दिनां नहीं रुक जाओ, असीं तुहानूं बहुत वधिया एक पैकेज देंगे, एक वधिया तुहानूं जिहड़ा वा देश काल भी देंगे जिहड़ा सिख कौम नूं इंसाफ दे सकदा होवे जी। पर सरदार बलदेव सिंह ने अंग्रेज़ां दी गल मनण दी बजाए नहरू दे भरोसे जाण के उहदे नाल ही जहाजे चढ़ के ते इंडिया आ गया, जिस करके सिख कौम नूं 1947 च वी इंसाफ जिहड़ा मिलना सी उह नहीं मिलिया। ते साडियां बेइंसाफियां दी जिहड़ी नींह जिहड़ी आ उस गल च ही रखी जाती आ। मास्टर तारा सिंह साडी लीडर दा साडी कौम दा उहले लीडर सी जी, अगवाई करदे सी, अगवाई करदे सी जी। वेखो 1947 च देश आजाद हुंदा ते इस आजाद देश दे विच 1948 दे विच हरियाणे रेलवे स्टेशन ते पहली गिरफ्तारी मास्टर तारा सिंह दी हुंदी 1948 दे विच जी। पहला तोहफा ते मास्टर तारा सिंह नूं ही मिल गया जिहड़ा शदाई होया फिरदा सी, जिवें ज्ञानी जैल सिंह नूं मिलिया सी जिवें ज्ञानी जैल सिंह। सो गल इह आ वी इह सारियां ही जे उदों पंजाबी सूबे दी है, बाकी सारे सूबे भाषा दे आधार ते बणाए ते पंजाब नूं बणाया ही नहीं। ਆਪਾਂ ਨੂੰ ਕਿੱਡੀ ਇੱਕ ਪੰਜਾਬੀ ਸੂਬਾ ਹੀ ਲੈਣ ਲਈ ਕਿੱਡੀ ਵੱਡੀ ਐਜੀਟੇਸ਼ਨ ਕਰਨੀ ਪਈ, ਅਤੇ ਜੇ ਮਿਲਿਆ ਉਹ ਲੰਗੜਾ ਮਿਲ ਗਿਆ, ਪੰਜਾਬ ਦੇ ਦਰਿਆ ਬਾਹਰ ਰਹਿ ਗਏ, ਪੰਜਾਬੀ ਬੋਲਦੇ ਇਲਾਕੇ ਬਾਹਰ ਰਹਿ ਗਏ, ਹੈੱਡਵਰਕਸ ਸਾਡੇ ਜਿਹੜੇ ਆ ਉਹ ਬਾਹਰ ਰਹਿ ਗਏ। ਬੇਇਨਸਾਫੀਆਂ ਦੀ ਦਾਸਤਾਨ ਇਹ ਲੰਮੀ ਜਿਹੜੀ ਆ ਚੱਲਦੀ ਚੱਲਦੀ ਬਹੁਤ ਲੰਮੀ ਤੁਰਦੀ ਆ। ਜੇ ਇੱਥੇ ਰਾਏ ਸ਼ੁਮਾਰੀ ਦੀ ਗੱਲ ਆਉਂਦੀ ਆ ਪੰਜਾਬ ਦੇ ਵਿੱਚ, ਅਤੇ ਖਾਨੇ ਆਪਾਂ ਪੰਜਾਬ ਦਾ ਵਾ, ਆਪਾਂ ਪੰਜਾਬੀ ਲਿਖਾਉਣ ਦੀ ਬਜਾਏ ਆਪਾਂ ਲਿਖਾਈ ਗਏ ਹਾਂ ਕਿ ਸਾਡੀ ਜਿਹੜੀ ਆ ਮਾਤਰੀ ਭਾਸ਼ਾ ਜਿਹੜੀ ਆ ਉਹ ਹਿੰਦੀ ਆ, ਵੀ ਖਾਣਾ ਪੀਣਾ ਪੰਜਾਬ ਦਾ ਅਤੇ ਮਾਤਰੀ ਭਾਸ਼ਾ ਆਪਣੀ ਹਿੰਦੀ, ਇਹ ਵੀ ਇੱਕ ਸਾਡੀ ਬੇਇਨਸਾਫੀ ਹੈ। ਗੁਰੂ ਨਾਨਕ ਦੇਵ ਯੂਨੀਵਰਸਿਟੀ ਦਾ ਨਾਮ ਇੱਥੇ ਗੁਰੂ ਨਾਨਕ ਦੇਵ ਜੀ ਸੱਚੇ ਪਾਤਸ਼ਾਹ ਦੇ ਨਾਂ 'ਤੇ ਰੱਖਣਾ ਸੀ, ਉਹਦਾ ਵੀ ਸਾਡੇ ਜਿਹੜਾ ਵਾ ਹਿੰਦੂ ਭਰਾਵਾਂ ਨੇ ਜਨਸੰਘ ਨੇ ਜਿਹੜਾ ਵਾ ਠੋਕੇ ਦਾ ਵਿਰੋਧ ਕੀਤਾ ਜਿਹੜਾ ਵਾ ਵੀ ਅਸੀਂ ਇਹ ਨਹੀਂ ਰੱਖਣ ਦੇਣਾ। ਸੋ ਮੇਰਾ ਕਹਿਣ ਤੋਂ ਭਾਵ ਇਹ ਆ ਵੀ ਇਹ ਬੇਇਨਸਾਫੀਆਂ ਦੀ ਲੜੀ ਲਗਾਤਾਰ ਜਿਹੜੀ ਆ ਚੱਲਦੀ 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 75 ਦੇ ਵਿੱਚ ਐਮਰਜੈਂਸੀ ਆ ਜਾਂਦੀ ਆ ਜੀ। ਉਸ ਵੇਲੇ ਵੀ ਗੱਲ ਮੈਂ ਇਹ ਗੱਲ ਕਹੂੰਗਾ
कि इंदिरा गांधी ने सिख लीडर किसी नूं गिरफ्तार नहीं सी कीता जी, जिहड़ी सच्चाई आ। लेकिन सरदार प्रकाश सिंह बादल ने, क्योंकि जनसंघ सारी फड़ के उन्हें अंदर करती इंदिरा गांधी ने जी, बादल ने जनसंघ नाल अपनी जिहड़ी आ यारी निभाउण लई जी अकाल तख्त साहब तो मोर्चा लाता एमरजेंसी के विरुद्ध, जदों कि सिखां नूं उन्हें छेड़िया ही नहीं सी। इंदिरा ने बड़े मैसेज भी भेजे कि तुहानूं मैं क्या ही कख नहीं, तो तुसीं मेरे विरुद्ध क्यों मोर्चे लाई फिरदे हो जां की गल कही, पर बादल टस तों मस नहीं होया। इन्हें अपनी जनसंघ नाल जिहड़ी यारी पगाउण लई अकाल तख्त साहब तों जिहड़ा वा मोर्चा लाया। सो उह इक मोर्चा ही इंदिरा गांधी ते सिखां दे विच आपसी कड़त्तण नफरत ते दुश्मनी दे विच जिहड़ा उह बदलिया। वो इस करके कि उन्हों भी जिन्हों लोगों फड़िया सी उन्हें किसी ने मोर्चा नहीं लाया, किसी ने एजीटेशन नहीं की, तो जिन्हों मैं फड़िया नहीं उन्हों लोगों ने मेरे विरुद्ध जी पंजाब चो जी आवाज़ उठाई है, तो सिखा ने उठाई है। वो मन च होगा भी उन्होंने सिखा एक मत देनी आ, मुड़ के जी हिंदुस्तान कद अपनी आवाज़ ना मेरे विरुद्ध कोई जरा उठा सके। उन्होंने निरंकारियों भी शह देनी शुरू की। इस दरम्यान चलते चलते संत बाबा करतार सिंह जी खालसा पिंडरां वाले जो वे दमदमी टकसाल के 13वें मुखी से, उन्होंने जनतक तौर पर सिख कौम जागृत करने लई दंबी पखंडियों नूं कौम चंगा करने लई उन्होंने एक जनतक संघर्ष भी जिहड़ा वा कीता। पंजाब दे विच पिंड पिंड गए, गुरद्वारा साहब च गए, एमरजेंसी समय भी उन्होंने 37 जिहड़े नगर कीर्तन जिहड़े आ ना पंजाब च कढे, 37 जाके उन्होंने जिहड़ा वा दिल्ली बोर्ड क्लब विखे जिहड़ा वा कढ़िया सी, जिहड़ा धन धन साहिब श्री गुरु तेग बहादुर साहब जी नूं समर्पित सी। उत्थे इंदिरा गांधी भी आई सी, रामलीला मैदान च उत्थे इंदिरा गांधी भी आई सी। तो उत्थे भी कुछ लोगों ने इंदिरा गांधी की चापलूसी करदिया जदों आ रही सी तो स्टेज तो उठ के उन्हें लैन चले गए। तो संत करतार सिंह जी पिंडरां वालिया ने इस गल का भी विरोध किया है भी एक जनानी आउण डई आ ते तुसीं जिहड़ा वा गुरु साहब की ताबिया छड़ के ते उहदा स्वागत कर लई, तुसीं गुरु ग्रंथ साहब की बेअदबी की है, अपमान किया वा, वह आउंदी आ। ये जिहड़ा वा दिल्ली तख्त ये तो जिन्ने साडे शरीर के रोम आ, इन्नी वार भी ये नतमस्तक होण ते गुरु तेग बहादुर साहब का ते गुरु ग्रंथ साहब का जिहड़ा वा देण नहीं दे सकदे, ते तुसीं इहदे जनानी दे मगर किधर उठ के लैण गए। वह इंदिरा गांधी ने सामने जिहड़ा वा सीन देखिया। फिर उस समय स्टेज तो एक व्यक्ति ने भी गल कही कि इंदिरा गांधी ने बड़ा वड्डा सिख कौम ते अपकार किया, अपने मुंडे संजय गांधी का रिश्ता जिहड़ा वा सिखां वल किया वा। यह गल भी संत करतार सिंह नूं बहुत चुभी, उन्होंने इस गल का भी फिर मुड़ के जिहड़ा वा खंडन किया कि सिख जिहड़े आ राज भाग जिहड़े आ रिश्ते दे के नहीं लैंदे, वह हमेशा ही अपने बहु बल नाल लैंदे आ, तलवार के जोर नाल लैंदे आ। इन्हें कहो साढ़े सिर तो इन्हें कहा जरा वा कोई सहन किया वा भी ये धियाँ दे के जड़े आ जड़े राज करने आ, ये जड़े आ राजपूतां ने सिखे आ, ये मुगलों धियाँ दे के राज जड़े करते रहे। सो मेरा कहने तो भाव आ भी उस वेले ये दमदमी टकसाल संत करतार सिंह पिंडरां वालिया की शख्सियत उस वेले ही इंदिरा गांधी नूं उत्थे रड़की आ भी यार एडा वड्डा इस हिंदुस्तान च मैं देश की पटराणी होवां तो मेरे मुँह तो एडिया वड्डिया गल्लां जिहड़ियां ने कोई बंदा जिहड़ा वा जी कह जावे। ये गल वधदी वधदी जिवें कहा भी उन्हें सिखां नूं फड़िया नहीं, बादल ने मोर्चा लाता, उन्हें मत देण लई ये सारी मुड़के जिहड़ी आ इहदे मगर कहानी जिहड़ी आ ये जिहड़ी आ स्टोरी बनाई, स्टोरी जिहड़ी आ मुड़के जिहड़ी आ चलदी रही, टकसाल नाल टकरा रामलीला मैदान चों ही उत्थे शुरू हो गया भी हिंदुस्तान च कोई जरूरत नहीं करता, ये टकसाल मेरे मैं देश की पटराणी होवां तो मेरे विरुद्ध ये गल्लां कह जावे। उदों बाद संत बाबा करतार सिंह मां पिंडरां वालियां दी एक्सीडेंट च डैथ हो जाती है जी, तो संत बाबा जरनैल सिंह जी खालसा पिंडरां वाले दमदमी टकसाल के 14वें मुखी जहेदार बन जाते जी। तो उस वेले
संत बाबा जरनैल सिंह जी खालसा भिंडरांवालिया की जिदन दस्तारबंदी हुई है जी, तो उदन भी सरदार प्रकाश सिंह बादल है जे मुख्यमंत्री गुरद्वारा महिते गुरदर्शन प्रकाश हाजिर से स्टेज जी बिल्कुल। तो बादल साहब ने अपने भाषण कहा ਇਹ ਸਾਨੂੰ ਸਰਕਾਰ ਵੱਲੋਂ ਦੱਸੋ ਜੀ ਅਸੀਂ ਕੀ ਤੁਹਾਡੀ ਸਹਾਇਤਾ ਕਰ ਸਕਦੇ ਹਾਂ ਜੇ ਅਗੋਆ ਜੋ ਵੀ ਅਸੀਂ ਜੀ। ਤੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਬਾਦਲ ਦੀ ਹਾਜ਼ਰੀ 'ਚ ਤੇ ਪਹਿਲੇ ਭਾਸ਼ਣ 'ਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਉਹ ਝੰਡ ਲਾਈ ਵੀ ਦਮਦਮੀ ਟਕਸਾਲ ਜਿਹੜੀ ਆ ਸਾਜੀ ਨਵਾਜੀ ਆ ਦਸ਼ਮ ਪਿਤਾ ਦੀ। ਉੱਥੇ ਇਹ ਵੀ ਕਿਹਾ ਜਾਂਦਾ ਵੀ ਉਦੋਂ ਜਦੋਂ ਸੰਤ ਜੀ ਬੋਲੇ ਆ ਬੜੇ ਲੋਕਾਂ ਨੂੰ ਇਹ ਵੀ ਸੀਗਾ ਵੀ ਕੀ ਬੋਲਣਗੇ ਕਿਵੇਂ, ਕਿਉਂਕਿ ਉਦੋਂ ਪਹਿਲਾਂ ਕਿਸੇ ਨੇ ਉਵੇਂ ਸੁਣਿਆ ਨਹੀਂ ਸੀ ਉਹਨਾਂ ਨੂੰ ਬਿਲਕੁਲ ਵੀ। ਤਾਂ ਜਿਹੜੀ ਉਹ ਤਸਵੀਰ ਵੀ ਇੱਕ ਹੋਰ ਰੂਪ ਲੈਂਦੀ। ਮੈਂ ਉਹੀ ਗੱਲ ਰਤਨ ਜੀ ਵੀ ਕਿਸੇ ਨੇ ਕਲਪਨਾ ਹੀ ਨਹੀਂ ਕੀਤੀ ਕਿ ਬਾਦਲ ਮੁੱਖ ਮੰਤਰੀ ਪੰਜਾਬ ਦਾ ਹੋਵੇ ਤੇ ਸੰਤ ਜਰਨੈਲ ਸਿੰਘ ਜੀ ਨੂੰ ਹਾਲੇ ਦਸਤਾਰਬੰਦੀ ਵੱਜੀ ਆ ਤੇ ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਪੰਜਾਬ ਦੇ ਵਿਰੋਧੀ ਉਹਦੀ ਉਸੇ ਸਟੇਜ 'ਤੇ ਝੰਡ ਕਰ ਦੇਵੇ ਜੀ ਵੀ ਇਹ ਕੋਈ ਭੁੱਖੇ ਨੰਗਿਆਂ ਦੀ ਜਥੇਬੰਦੀ ਨਹੀਂ ਆ, ਇਹ ਭਿਖਾਰੀਆਂ ਦੀ ਜਥੇਬੰਦੀ ਨਹੀਂ ਆ, ਇਹ ਦਸ਼ਮ ਪਿਤਾ ਨੇ ਸਾਨੂੰ ਸਾਰੀਆਂ ਨੇ ਸਗਾਤਾਂ ਦਿੱਤੀਆਂ ਨੇ, ਨਵਾਜਿਆ ਸਾਨੂੰ, ਸਾਨੂੰ ਕਿਸੇ ਗੱਲ ਦੀ ਜਿਹੜੀ ਆ ਕੋਈ ਘਾਟ ਨਹੀਂ ਆ। ਅਤੇ ਅਸੀਂ ਕੋਈ ਜੇ ਤੁਹਾਨੂੰ ਬਾਦਲ ਸਾਹਿਬ ਕਿਸੇ ਗੱਲ ਦੀ ਘਾਟ ਆ ਸਾਨੂੰ ਦੱਸਿਓ, ਅਸੀਂ ਪੂਰੀ ਕਰਾਂਗੇ। ਬਾਦਲ ਸਾਹਿਬ ਦੀ ਝੰਡ ਦਸਤਾਰਬੰਦੀ ਵਾਲੇ ਦੇਣੀ ਉਹਨਾਂ ਜਿਹੜੀ ਆ ਕਰ ਦਿੱਤੀ ਸੀ ਜੀ। ਸੋ ਮੇਰਾ ਕਹਿਣ ਤੋਂ ਭਾਵ ਆ ਫਿਰ ਉਹਨਾਂ ਨੇ ਜਿਹੜੀ ਸੰਤ ਕਰਤਾਰ ਸਿੰਘ ਜੀ ਨੇ ਲਹਿਰ ਸ਼ੁਰੂ ਕੀਤੀ ਸੀ ਉਹਨਾਂ ਨਿਰੰਕਾਰੀਆਂ ਵਿਰੁੱਧ ਜੀ, ਅਤੇ ਦਸਤਾਰਬੰਦੀ ਤੋਂ ਬਾਅਦ ਜਦੋਂ ਸੰਤਾਂ ਨੇ ਪ੍ਰਸ਼ਾਦਾ ਛਕਿਆ ਵਾ ਪੰਗਤ 'ਚ ਬੈਠ ਕੇ ਜੀ, ਅਤੇ ਨਾਲ ਦਿਆਂ ਸਿੰਘਾਂ ਨੇ ਕਿਹਾ ਜੀ ਸੰਤ ਜੀ ਵੀ ਹੁਣ ਕੀ ਕਰਨਾ ਕਿਵੇਂ ਕਰਾਂਗੇ, ਅਤੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਨਾਲ ਦਿਆਂ ਸਿੰਘਾਂ ਨੂੰ ਕਿਹਾ ਸੀ ਵੀ ਮੈਨੂੰ ਹੋਰ ਤਾਂ ਕੁਛ ਨਹੀਂ ਪਤਾ, ਪਰ ਇੱਕ ਗੱਲ ਮੈਂ ਤੁਹਾਡੇ ਨਾਲ ਦਾਅਵੇ ਨਾਲ ਕਹਿੰਦਾ, ਮੈਨੂੰ ਹੋਰ ਨਹੀਂ ਕੁਛ ਪਤਾ, ਪਰ ਇੱਕ ਵਾਰੀ ਨਿਰੰਕਾਰੀਆਂ ਨੂੰ ਮੈਂ ਮੱਤ ਦੇ ਦੂੰਗਾ, ਇਹਨਾਂ ਨੂੰ ਵੱਟੇ ਵੱਟ ਮੈਂ ਪਾ ਦੂੰਗਾ, ਮੈਨੂੰ ਹੋਰ ਬਹੁਤਾ ਕੋਈ ਹਾਲੇ ਪਤਾ ਨਹੀਂ ਆ, ਪਰ ਨਿਰੰਕਾਰੀਆਂ ਨੂੰ ਵੱਟੇ ਵੱਟ ਮੈਂ ਪਾ ਦੂੰਗਾ ਜੀ। ਸੋ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਵਾਕਈ ਪੰਜਾਬ ਦੀ ਧਰਤੀ ਦੇ ਉੱਤੇ ਸੰਤ ਕਰਤਾਰ ਸਿੰਘ ਭਿੰਡਰਾਂ ਵਾਲਿਆਂ ਤੋਂ ਬਾਅਦ ਇਹਨਾਂ ਦੀਆਂ ਦੌੜਾਂ ਵੀ ਲਵਾਈਆਂ ਵਾ, ਵੱਟੇ ਵੱਟ ਵੀ ਭਜਾਇਆ ਵਾ, ਪੰਜਾਬ ਦੀ ਧਰਤੀ ਤੋਂ ਵੀ ਇਹਨਾਂ ਲੋਕਾਂ ਨੂੰ ਜਿਹੜਾ ਵਾ ਭਜਾਇਆ ਵਾ। ਹੁਣ ਆਉਂਦੀ ਆ 1978 ਦੀ ਗੱਲ ਜੀ। 1978 ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਹੈ ਜੀ, ਕਿਸੇ ਜ਼ਿਲ੍ਹੇ ਦੇ ਵਿੱਚ ਕੋਈ ਸਮਾਗਮ ਕਰਨਾ ਵਾ ਜਾਂ ਕਿਸੇ ਮਹੱਲੇ 'ਚ ਵੀ ਕਰਨਾ ਵਾ, ਆਪਾਂ ਨੂੰ ਜ਼ਿਲ੍ਹਾ ਪ੍ਰਸ਼ਾਸਨ ਦੀ ਜਿਹੜੀ ਆ ਪਰਮਿਸ਼ਨ ਲੈਣੀ ਪੈਂਦੀ ਹੈ ਜੀ ਜੀ। ਅਤੇ ਨਿਰੰਕਾਰੀਆਂ ਨੇ ਸਮਾਗਮ ਕਰਨਾ ਸੀ ਜਿਹਦੇ ਨਾਲ ਤਿੱਖੀ ਦਮਦਮੀ ਟਕਸਾਲ ਅਤੇ ਸਿੱਖ ਪੰਥ ਇੱਕ ਲੜਾਈ ਲੜਨ ਡਿਆ ਸੀ, ਅਤੇ ਆਪਣੇ ਆਪ ਨੂੰ ਸਿੱਖ ਮੁੱਖ ਮੰਤਰੀ ਕਹਿੰਦਾ ਜਾਂ ਅਕਾਲੀ ਮੁੱਖ ਮੰਤਰੀ ਕਹਿੰਦਾ ਪ੍ਰਕਾਸ਼ ਸਿੰਘ ਬਾਦਲ, ਉਹਨਾਂ ਨਿਰੰਕਾਰੀਆਂ ਨੂੰ ਸਿੱਖਾਂ ਦੇ ਮੱਕੇ 'ਚ ਅੰਮ੍ਰਿਤਸਰ ਵਿਖੇ ਸਮਾਗਮ ਕਰਨ ਦੀ ਪਰਮਿਸ਼ਨ ਦੇ ਰਿਹਾ ਜੀ। ਇਹ ਹੀ ਇੱਕ ਬੜੀ ਵੱਡੀ ਜਿਹੜੀ ਆ ਬਾਦਲ ਦੀ ਕਿਰਤ ਘਣਤਾ ਸੀ ਕਿ ਸਿੱਖ ਮੁੱਖ ਮੰਤਰੀ ਹੁੰਦਿਆਂ ਨਿਰੰਕਾਰੀਆਂ ਨੂੰ ਇੱਥੇ ਸਮਾਗਮ ਕਰਨ ਦੀ ਪਰਮਿਸ਼ਨ ਦੇਣੀ। ਫਿਰ ਬਹੁਤਿਆਂ ਘੱਟ ਲੋਕਾਂ ਨੂੰ ਪਤਾ ਕਿ 13 ਅਪ੍ਰੈਲ 1978 ਦੇ ਸਾਕੇ ਦਾ ਸਾਰਿਆਂ ਨੂੰ ਪਤਾ ਵੀ 13 ਸਿੰਘ ਸ਼ਹੀਦ ਹੋਏ ਆ ਅਤੇ 70-80 ਦੇ ਕਰੀਬ ਸਿੰਘ ਜਿਹੜੇ ਆ ਫੱਟੜ ਹੋਏ ਆ ਜੀ, ਜਾਂ ਸੰਤ ਕਿਵੇਂ ਮੰਜੀ ਸਾਹਿਬ ਦੀ ਸਟੇਜ 'ਤੇ ਉਮਰਾ ਨੰਗਲ ਨੂੰ ਕਹਿੰਦੇ ਆ ਵੀ ਤੁਸੀਂ ਇਹਨੂੰ ਰੋਕੋ, ਉਮਰਾ ਨੰਗਲ ਨਾ ਕਰ ਦਿੰਦਾ ਕਿ ਮੇਥੋਂ ਕੋਈ ਪਟਵਾਰੀ ਬਦਲਾਉਣਾ ਉਹ ਬਦਲਾ ਦਿਓ, ਮੈਂ ਸਮਾਗਮ ਰੱਦ ਨਹੀਂ ਕਰਵਾ ਸਕਦਾ। ਪਰ ਇਸ ਤੋਂ ਪਹਿਲਾਂ 12 ਤਰੀਕ ਨੂੰ 12 ਅਪ੍ਰੈਲ ਨੂੰ ਅੰਮ੍ਰਿਤਸਰ ਦੀ ਧਰਤੀ ਦੇ ਉੱਤੇ ਜੀ ਨਿਰੰਕਾਰੀਆਂ ਨੇ ਇੱਕ ਖੁੱਲ੍ਹੇ ਟਰੱਕ ਦੇ ਵਿੱਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਸੀ ਉਸ ਟਰੱਕ ਦੇ ਉੱਤੇ, ਗੁਰਬਚਨਾ ਨਿਰੰਕਾਰੀ ਅਤੇ ਉਹਦੀ ਘਰ ਦੀ ਜਿਹੜੀ ਆ ਕੁਲਵੰਤ ਕੌਰ ਨਾਂ ਸੀ ਮੇਰਾ ਖਿਆਲ ਉਹਦਾ, ਇਹ ਕੁਰਸੀਆਂ ਡਾ ਕੇ ਮਹਾਰਾਜ ਦੇ ਮਗਰ ਬੈਠੇ ਸੀ ਅਤੇ ਇਹਨਾਂ ਦੇ ਮਗਰ ਨਿਰੰਕਾਰੀ ਉੱਤੇ ਚੌਰ ਕਰ ਰਹੇ ਸੀ, ਇਹਨਾਂ ਇਹ ਜਿਹੜਾ ਵਾ ਜਲੂਸ ਸਾਰੇ ਸ਼ਹਿਰ 'ਚ ਕੱਢਿਆ। ਇਹ 12 ਤਰੀਕ ਦੀ ਗੱਲ, ਇਹ 12 ਤਰੀਕ 1978 12 ਅਪ੍ਰੈਲ 1978 ਦੀ ਗੱਲ।
इस गल का जो संत बाबा जरनैल सिंह खालसा पिंडर वालों पता लगता कि सिखा के मक्के च इस तरह गुरु साहब की बेदबी हुई आ जी, तो फिरोजपुर के पिंड दे विच एक कथा कीर्तन कर रहे सी, उतों छड के वो उस वेले अमृतसर गुरु रामदास सरां च पहुँचते हैं जी। सारे साथी सिंघा नाल अखंड कीर्तनी जथे नाल सारयां नाल सलाह मशवरा करदे आ कि सवेरे फिर समागम करन डे आ, अज इन्हां जिहड़ी कीती ते आपां इन्हां नूं किवें रोकणा, वह सारी गल दा सारी कौम नूं पता, जिवें मैं उमरा नंगल की गल दसी आ जां 1978 किवें सिंघ शहीद हो गए जी जी। संत बाबा जरनैल सिंह जी खालसा पिंडरां वालिआं ने जिहड़ा उन्हां दा इक अक्सिआ ना हथियारबंद वो नहीं सी, एक वो हिंदू विरोधी नहीं सी, दो गल्लां ने जी जिहड़ियां स्पष्ट करनियां बनदियां, ना वो हिंदू विरोधी सी ना वो हथियारबंद उन्हां दी कोई जिहड़ी आ टेक सी। वो पुछो किदा जी संतां ने मास मूवमेंट शुरू कीती आ जी, नरंकारियां विरुद्ध हथियारां दी लड़ाई नहीं लड़े, लोकां च लामबंदी कीती आ, पिंड पिंड गए आ, गुरदार पिंड दे गुरद्वारा साहब जाके सिख संगतां नूं उन्हां ने जागृत कीता, इन्हां दमियां पखंडियां तों जाणू करवाया वा, मास मूवमेंट उन्हां पंजाब च दिल्ली बंबे कलकत्ते मधोबन होर भी सारे शहरां दे विच जिथे जाके पूरा उन्हां अपना जिहड़ा वा प्रचार जिहड़ा वा सिक्खी प्रचार जिहड़ा वा कीता वा। जो भाई अमरीक सिंह जी की गिरफ्तारी होंगी है जी 19 जुलाई 1982 जी, उस वेले वो को बंदूकों चुके जिन्हें गिरफ्तार किया उन्होंने मारन तो नहीं तुर पे, जिहड़ा उन्हां दा अक्स हथियारबंद आपां विखाया खास करके नैशनल मीडिया ने जां हिंदू मीडिया ने उन्हां दा अक्स खलनायक जिहा बनाता। वेखो उन्होंने डेमोक्रेसी च रहिंदिआं मर्यादा च रहिंदिआं जां जिद्दां सिखां दी इक रवायत रही आ ਵੀ ਜਦੋਂ ਸਿੱਖ ਕੌਮ 'ਤੇ ਕੋਈ ਭੀੜ ਪੈਂਦੀ ਰਹੀ ਆ ਜਾਂ ਸਿੱਖਾਂ ਨਾਲ ਕਿਸੇ ਦਾ ਮੱਥਾ ਲੱਗਦਾ ਰਿਹਾ ਅਤੇ ਆਪਾਂ ਅਕਾਲ ਤਖਤ ਸਾਹਿਬ ਤੋਂ ਅਰਦਾਸ ਕਰਕੇ ਜਿਹੜਾ ਵਾ ਕੋਈ ਸੰਘਰਸ਼ ਜਿਹੜਾ ਵਾ ਸ਼ੁਰੂ ਕਰਦੇ ਰਹੇ ਜੀ ਜੀ। ਉਹਨਾਂ ਉਸੇ ਪ੍ਰਥਾ ਨੂੰ ਜਾਰੀ ਰੱਖਦਿਆਂ ਹੋਇਆਂ ਜਿਹੜਾ ਵਾ ਸ੍ਰੀ ਅਕਾਲ ਤਖਤ ਸਾਹਿਬ 'ਤੇ ਉਸੇ ਦਿਨ ਹੀ ਭਾਈ ਅਮਰੀਕ ਸਿੰਘ ਜੀ ਦੀ ਜਿਹੜੇ ਫੈਡਰੇਸ਼ਨ ਦੇ ਪ੍ਰਧਾਨ ਸਨ ਸਾਡੇ ਬਹੁਤ ਸਤਿਕਾਰਯੋਗ ਉਹਨਾਂ ਦੀ ਗ੍ਰਿਫਤਾਰੀ ਬਾਬਾ ਸਾਰਾ ਸਿੰਘ ਜੀ ਗ੍ਰਿਫਤਾਰੀ ਨੂੰ ਲੈ ਕੇ ਜਿਹੜਾ ਵਾ 19 ਜੁਲਾਈ 1982 ਨੂੰ ਸ੍ਰੀ ਅਕਾਲ ਤਖਤ ਸਾਹਿਬ 'ਤੇ ਅਰਦਾਸ ਕਰਕੇ ਅਤੇ 51 ਸਿੰਘਾਂ ਦਾ ਜਥਾ ਜਿਹੜਾ ਵਾ ਗ੍ਰਿਫਤਾਰੀਆਂ ਨੂੰ ਤੋਰ ਕੇ ਅਤੇ ਉਹਨਾਂ ਇੱਕ ਮਾਸ ਮੂਵਮੈਂਟ ਲੋਕਾਂ ਦਾ ਇੱਕ ਸੰਘਰਸ਼ ਜਿਹੜਾ ਵਾ ਅਕਾਲ ਤਖਤ ਸਾਹਿਬ ਤੋਂ ਜਿਹੜਾ ਵਾ ਸਰਕਾਰ ਦੇ ਵਿਰੁੱਧ ਜਿਹੜਾ ਵਾ ਸ਼ੁਰੂ ਕੀਤਾ ਜਿਹੜਾ 4 ਅਗਸਤ 1982 ਨੂੰ ਸ਼੍ਰੋਮਣੀ ਅਕਾਲੀ ਦਲ ਨੇ ਸੰਤਾਂ ਦਾ ਜਿਹੜਾ ਵਾ ਮੋਰਚਾ ਜਿਹੜਾ ਲਾਇਆ ਉਹਨੂੰ ਅਡੋਪਟ ਕਰ ਲਿਆ, ਉਹਦੇ 'ਚ ਹੋਰ ਮੰਗਾਂ ਵੀ ਆ ਗਈਆਂ, ਲੌਂਗੋਵਾਲ ਹੁਣੀ ਆ ਗਏ, ਉਹ ਡਿਕਟੇਟਰ ਬਣ ਗਏ, ਸੰਤ ਤਿਆਗ ਦੀ ਮੂਰਤ ਇਹ ਆਪ ਸ਼ਾਹ ਹੋ ਗਏ ਲੌਂਗੋਵਾਲ ਨੂੰ ਡਿਕਟੇਟਰ ਬਣਾਤਾ। ਆਪਾਂ ਹੁਣ ਇੱਥੇ ਇੱਕ ਗੱਲ ਹੋਰ ਵੀ ਹੈ ਜਿਹੜੀ ਥੋੜ੍ਹੀ ਜ਼ਿਆਦਾ ਪਰੇਸ਼ਾਨ ਕਰਦੀ ਹੈ ਜਾਂ ਜਦੋਂ ਵੀ ਜਿਹੜੇ ਉਸ ਸਮੇਂ ਦੇ ਲੋਕ ਨੇ ਚਾਹੇ ਤੁਸੀਂ ਹੋ ਗਏ ਚਾਹੇ ਕੋਈ ਵੀ ਹੋ ਗਿਆ ਜਦੋਂ ਗੱਲ ਕਰਦੇ ਇਹ ਸਾਰੀ ਗੱਲ ਇੱਦਾਂ ਹੀ ਹੂ ਬਹੂ ਦੱਸੀ ਜਾਂਦੀ ਆ, ਪਰ ਇੱਕ ਜਿਹੜਾ ਵੱਡਾ ਪ੍ਰਸ਼ਨ ਉੱਠਦਾ ਗਾ 78 ਦੇ ਵਿੱਚ ਅਕਾਲੀ ਸਰਕਾਰ, ਉਸ ਤੋਂ ਪਹਿਲਾਂ ਜੋ ਕੁਛ ਹੋਇਆ ਐਮਰਜੈਂਸੀ ਦੀ ਤੁਸੀਂ ਗੱਲ ਕੀਤੀ ਵੀ ਪ੍ਰਕਾਸ਼ ਸਿੰਘ ਬਾਦਲ ਮੋਰਚਾ ਲਾਉਂਦੇ ਨੇ, ਉਦੋਂ ਕੋਈ ਲੋੜ ਨਹੀਂ ਸੀ, ਸਿੱਖ ਕੌਮ ਦੇ ਖਿਲਾਫ਼ ਕੁਛ ਨਹੀਂ ਹੋਇਆ ਸੀ, ਜਿਹੜੀਆਂ ਇਹ ਦੋ ਵੱਡੀਆਂ ਤਸਵੀਰਾਂ 78 ਵਾਲੀ ਗੱਲ ਹੋ ਗਈ, ਇੱਕ ਇਹ ਤਸਵੀਰ ਹੋ ਗਈ, ਹੋਰ ਵੀ ਬੜਾ ਕੁਛ ਹੁੰਦਾ ਰਿਹਾ ਜਿਵੇਂ ਪਰਮਿਸ਼ਨਾਂ ਦੀ ਗੱਲ, ਛੋਟੀਆਂ ਛੋਟੀਆਂ ਗੱਲਾਂ ਹੁੰਦੀਆਂ ਰਹਿਣਾ, ਪਰ ਉੱਥੇ ਜਾ ਕੇ ਇਹ ਜਿਹੜਾ ਟਰੱਸਟ ਆ ਕਿਤੇ ਤਾਂ ਟਰੱਸਟ ਹੋਣਾ ਨਹੀਂ ਚਾਹੀਦਾ ਸੀ, ਪਰ ਉੱਥੇ ਜਾ ਕੇ ਟਰੱਸਟ ਬਣਿਆ ਕਿਵੇਂ, ਮੋਰਚਾ ਇਹਨਾਂ ਨੂੰ ਕਿਉਂ ਸੌਂਪਿਆ ਗਿਆ, ਜਿਹੜੀ ਇਹ ਆਹ ਪ੍ਰਸ਼ਨ ਆ ਇਹ ਪ੍ਰਸ਼ਨ ਦਾ ਕੀ ਜਵਾਬ ਵੀ ਉੱਥੇ ਉਹ ਚੀਜ਼ ਕੀ ਹੋ ਗਈ, ਕੀ ਗੱਲ ਹੋ ਗਈ, ਕੀ ਇਹ ਵੀ ਸੱਚ ਆ ਜਿੱਦਾਂ ਬੜੇ ਲੋਕ ਇਹ ਵੀ ਕਹਿ ਦਿੰਦੇ ਆ ਜਾਂ ਬੁੱਧੀਜੀਵੀ ਖਾਸ ਕਰਕੇ ਵੀ ਪੋਲੀਟੀਕਲ ਐਂਗਲ ਤੋਂ ਜੇ ਆਪਾਂ ਸੋਚਦੇ ਹਾਂ ਪੋਲੀਟੀਕਲ ਪੱਖ ਤੋਂ ਸੰਤਾਂ ਦੀ ਉਹ ਸੋਚ ਨਹੀਂ ਸੀ ਜਿਹੜੀ ਸ਼ਾਇਦ ਹੋਣੀ ਚਾਹੀਦੀ ਸੀ ਜਾਂ ਉਹ ਇੱਕ ਹੋਰ ਹਿਸਾਬ ਨਾਲ ਦੇਖਦੇ ਸੀਗੇ, ਕਈ ਲੋਕ ਸ਼ੈਤਾਨੀ ਬੜੀ ਕਰ ਗਏ, ਇਹ ਸੱਚ ਆ ਕਿ ਵਾਕਿਆ ਦੇ ਵਿੱਚ ਕੁਛ ਹੋਰ ਗੱਲ ਵੀ ਹੋ ਗਈ ਸੀ। ਵੇਖੋ ਦੋ ਗੱਲਾਂ ਨੇ ਜੀ, ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਂ ਵਾਲੇ ਜੀ, ਇਹ ਵਾਕਈ ਗੱਲ ਆ ਕਿ ਉਹਨਾਂ 'ਤੇ ਧਰਮ ਬਹੁਤ ਜ਼ਿਆਦਾ ਹੈਵੀ ਸੀ, ਬਹੁਤ ਜ਼ਿਆਦਾ ਹੈਵੀ ਸੀ ਜੀ, ਹਰ ਗੱਲ ਹਰ ਦਲੀਲ ਹਰ ਤਰਕ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਅਨੁਸਾਰ ਜਿਹੜਾ ਵਾ ਕਰਦੇ ਸੀ। ਜਿਹੜੀ ਗੱਲ ਕਈ ਲੋਕ ਕਹਿੰਦੇ ਆ ਵੀ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਪਿੰਡਰਾਂ ਵਾਲਿਆਂ ਨੂੰ ਸਿਆਸਤ ਦਾ ਊੜਾ ਜਿਹੜਾ ਨਹੀਂ ਆਉਂਦਾ, ਉਹਨਾਂ ਨੂੰ ਪਤਾ ਨਹੀਂ ਸੀ, ਜਿਹੜੀ ਗੱਲ ਤੁਸੀਂ ਰਤਨ ਜੀ ਕਰ ਰਹੇ ਹਾਂ ਜੀ ਇਹ ਗੱਲ ਨਹੀਂ ਸੀ।
संत बाबा जरनैल सिंह खालसा पिंडरां वालियां तो वड्डा सियासी भी कोई नहीं सी। वो पुछो किवें जी, ये सारे बादल टौरे होनी कपूरी मोर्चा ला के बैठे बैठे, वो मोर्चा इन्हां दा फेल हो गया सी। इस तो पहला ये कई होर भी मोर्चे लाए, इन्होंने मोर्चे हर फेल होए से। ये हुण अपनी जिहड़ी आ सिख संगतां दे विच इन्हां दा सहयोग नहीं करी, इन्हां दा किरदार नंगा भी हो चुका सी बहुत मौकियां ते जी। इन्हां ने हुण ये गल कीती भी जे आपां संत बाबा जरनैल सिंह खालसा भिंडरां वालियां दे मोर्चे नूं अडोप्ट ना कीता ते संत बाबा जरनैल सिंह खालसा भिंडरां वाला कौम च लीड लै जूगा ते आपां दरकारे जावांगे जी, आपां सिख संगतां च किते लब्भांगे नहीं, पंजाब दी सियासत च किते नहीं लब्भांगे। इन्हां ने समें दी नजाकत नूं भाफदिआं होइआं ही संत बाबा जरनैल सिंह जी खालसा भिंडरां वालियां दे मोर्चे नूं अडोप्ट कीता सी और अपनी खुशी जिहड़ी आ सियासी जिहड़ी आ इन्हां दे वकार सी उहनूं बहाल कराउण लई इह जिहड़े आ सारे इत्थे जिहड़े आ इस मोर्चे नूं इन्हां अडोप्ट कीता। पोलिटिकल एंगल तों फेस वॉर भी ਇਹਨਾਂ ਲਈ ਬਣ ਗਿਆ, ਕ੍ਰੈਡਿਟ ਵਾਰ ਵੀ ਬਣ ਗਿਆ, ਕ੍ਰੈਡਿਟ ਵਾਰ ਵੀ ਬਣ ਗਿਆ। ਪਰ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮੋਰਚਾ ਇਹਨਾਂ ਨੂੰ ਸੌਂਪ ਕੇ ਜਾਂ ਸੰਤ ਲੌਂਗੋਵਾਲ ਨੂੰ ਡਿਕਟੇਟਰ ਬਣਾ ਕੇ ਅਵੇਸਲੇ ਨਹੀਂ ਸੀ ਹੋ ਗਏ ਜਾਂ ਉਹ ਪਾਸੇ ਨਹੀਂ ਸੀ ਹੋ ਗਏ, ਉਹ ਇਹਨਾਂ ਦੀ ਭੋਰਾ ਭੋਰਾ ਚਾਲ ਨੂੰ ਸਮਝਦੇ ਸੀ, ਉਹ ਡਾਂਗ ਫੜ ਕੇ ਇਹਨਾਂ ਨੇ ਮਗਰ ਖਲੋ ਗਏ ਸੀ ਵੀ ਡਿਕਟੇਟਰ ਵੀ ਤੁਸੀਂ ਅਤੇ ਆਨੰਦਪੁਰ ਦਾ ਹੁਣ ਮਤਾ ਵੀ ਤੁਸੀਂ ਜੀ ਪਾਸ ਕੀਤਾ ਅਤੇ ਅਕਾਲ ਤਖ਼ਤ ਸਾਹਿਬ ਅਤੇ ਸਹੁੰਾਂ ਵੀ ਹੁਣ ਤੁਸੀਂ ਖਾਧੀਆਂ ਨੇ ਸਾਰਿਆਂ ਆਪਾਂ ਵੀ ਦਰਬਾਰ ਸਾਹਿਬ ਫੌਜ ਦਾਖਲ ਹੋਈ ਅਤੇ ਆਪਾਂ ਸਾਰੇ ਹੀ ਇੱਥੇ ਜਿਹੜਾ ਵਾ ਪ੍ਰਣ ਪੱਤਰ ਭਰੇ ਸੀ ਵੀ ਆਪਾਂ ਇੱਥੇ ਸ਼ਹਾਦਤਾਂ ਦੇਵਾਂਗੇ ਅਤੇ ਮੁਕਾਬਲਾ ਕਰਾਂਗੇ। ਇਹਨਾਂ ਨੇ ਵੀ ਭਰੇ ਸੀ, ਸਾਰਿਆਂ ਭਰੇ ਸੀ, ਸਾਰਿਆਂ ਉੱਥੇ ਕਸਮਾਂ ਖਾਧੀਆਂ, ਪ੍ਰਣ ਪੱਤਰ ਸਾਰਿਆਂ ਉੱਥੇ ਅਕਾਲ ਤਖ਼ਤ ਸਾਹਿਬ ਅਤੇ ਭਰੇ ਆ, ਲੌਂਗੋਵਾਲ ਨੇ ਭਰੇ ਸੀ। ਇਹ ਗੱਲ 'ਤੇ ਸਹਿਮਤੀ ਹੁੰਦੀ ਆ ਫਿਰ ਮੋਰਚਾ ਇਹਨਾਂ ਨੂੰ ਸੌਂਪਿਆ? ਨਹੀਂ ਨਹੀਂ ਨਹੀਂ, ਇਹ ਸਮਾਂ ਬਾਅਦ 'ਚ ਖਾਧੀਆਂ ਜਾਂਦੀਆਂ ਨੇ, ਮੋਰਚਾ ਪਹਿਲਾਂ ਹੀ ਜਿਹੜਾ ਵਾ। ਹਾਂ, ਆਪਾਂ ਉੱਥੇ ਹੀ ਥੋੜ੍ਹਾ ਜਿਹਾ ਪਿੱਛੇ ਆਈਏ ਵੀ ਉਹ ਜਿਹੜਾ ਉਹ ਟਰੱਸਟ ਆ ਉਹ ਕਿਵੇਂ ਬਣਿਆ, ਉਹ ਕਿਹੜੀ ਗੱਲ ਨੂੰ ਲੈ ਕੇ ਬਣਿਆ ਟਰੱਸਟ? ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਸਾਹਮਣੇ ਇਹ ਗੱਲ ਨਹੀਂ ਸੀ ਕਿ ਮੈਂ ਮੋਹਰੀ ਹੋਣਾ ਚਾਹੀਦਾ। ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਦੇ ਸਾਹਮਣੇ ਸੀ ਵੀ ਕੌਮ ਦੀ ਲੜਾਈ ਕਿਵੇਂ ਲੜੀ ਜਾ ਸਕਦੀ ਹੈ ਇਕਮੁੱਠ ਹੋ ਕੇ, ਸਾਰੀ ਕੌਮ ਨੂੰ ਇਕਮੁੱਠ ਕਿਵੇਂ ਕੀਤਾ ਜਾ ਸਕਦਾ ਹੈ, ਸਾਰੀ ਸ਼ਕਤੀ ਨੂੰ ਇੱਕ ਮੰਚ 'ਤੇ ਇਕੱਠਿਆਂ ਕਰਕੇ ਦਿੱਲੀ ਦਰਬਾਰ ਨਾਲ ਲੜਾਈ ਆਪਾਂ ਜਿਹੜੀ ਆ ਕਿਵੇਂ ਜਿਹੜੀ ਆ ਲੜ ਸਕਦੇ ਹਾਂ, ਸਿੱਖ ਕੌਮ ਦੇ ਹੱਕ ਜਿਹੜੀਆਂ ਮੰਗਾਂ ਨੇ ਸਿੱਖ ਕੌਮ ਦੀਆਂ ਲਟਕਦੀਆਂ ਕਈ ਚਿਰਾਂ ਤੋਂ ਪਈਆਂ ਨੇ, ਉਹ ਹੱਲ ਆਪਾਂ ਸਾਰੇ ਇਕਮੁੱਠ ਹੋ ਕੇ ਜਿਹੜਾ ਵਾ ਕਰ ਸਕਦੇ ਹਾਂ ਜੀ। ਅਤੇ ਉਸੇ ਤਹਿਤ ਹੀ ਇਹ ਜਿਹੜਾ ਵਾ ਮੋਰਚਾ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਜਿਹੜਾ ਵਾ ਇਹਨਾਂ ਦੇ ਹਵਾਲੇ ਜਿਹੜਾ ਵਾ ਕੀਤਾ ਸੀ, ਪਰ ਇਹਨਾਂ ਦੀਆਂ ਚਾਲਾਂ ਤੋਂ ਸੁਚੇਤ ਸਨ ਵੀ ਇਹ ਕਿਸੇ ਵੇਲੇ ਵੀ ਭਰ ਸਕਦੇ ਆ, ਪਰ ਡਾਂਗ ਫੜ ਕੇ ਉਹ ਮਗਰ ਸੰਗਤਾਂ ਨੂੰ ਉਹ ਹਰ ਦਿਨ ਮੰਜੀ ਸਾਹਿਬ ਦੀ ਸਟੇਜ ਤੋਂ ਇਹਨਾਂ ਦੀਆਂ ਚਾਲਾਂ ਤੋਂ ਸੁਚੇਤ ਕਰਦੇ ਰਹਿੰਦੇ ਸਨ ਕਿ ਮੋਰਚਾ ਇਹਨਾਂ ਹੁਣ ਅਨੰਦਪੁਰ ਦੇ ਸਾਡੇ ਭਰਾਵਾਂ ਨੇ ਆਪਾਂ ਲਾਇਆ ਅਨੰਦਪੁਰ ਦੇ ਮਚੇ ਦੇ ਮਤੇ ਦੀ ਪ੍ਰਾਪਤੀ ਲਈ, ਅਤੇ ਉਹਦੀ ਕਾਪੀ ਇਹਨਾਂ ਹੀ ਮੈਨੂੰ ਦਿੱਤੀ ਆ ਮੋਰਚੇ ਦੀ ਜਿਹੜੀ ਮੇਰੀ ਜੇਬ 'ਚ ਆ। ਜੇ ਤਾਂ ਹੁਣ ਇਹ ਅੱਖਰ ਅੱਖਰ ਮੋਰਚਾ ਦਿੱਲੀ ਦਰਬਾਰ ਜਾਂ ਇੰਦਰਾ ਗਾਂਧੀ ਇਹ ਮੰਗਾਂ ਮੰਨੂਗੀ ਅਤੇ ਉਨੀ ਦੇਰ ਮੈਂ ਹੁਣ ਕਿਸੇ ਦਾ ਜਿਹੜਾ ਵਾ ਇਦੋਂ ਘੱਟ ਜਿਹੜਾ ਵਾ ਜੂਸ ਦਾ ਗਲਾਸ ਕਿਸੇ ਦੇ ਮੂੰਹ ਨੂੰ ਲੱਗਣ ਨਹੀਂ ਦਿੰਦਾ। ਉਹ ਸੰਗਤਾਂ ਨੂੰ ਵੀ ਸੁਚੇਤ ਕਰਦੇ ਅਤੇ ਨਾਲ ਇਹਨਾਂ ਦੀ ਖੜਕਣਾਉਂਤੀ ਵੀ ਕਰ ਦਿੰਦੇ ਇਹ ਵੀ ਹੁਣ ਜੂਸ ਉਨੀ ਦੇਰ ਨਹੀਂ ਮੈਂ ਪੀਣ ਦੇਣਾ, ਗਲਾਸ ਤੁਹਾਡੇ ਮੂੰਹ ਨੂੰ ਲੱਗਣ ਦੇਣਾ ਜਿੰਨੀ ਦੇਰ ਅਨੰਦਪੁਰ ਦਾ ਮਤਾ ਨਹੀਂ ਮੰਨਿਆ ਜਾਂਦਾ। ਹੁਣ ਇਹ ਕੜਿੱਕੀ 'ਚ ਫਸ ਗਏ ਸੀ ਆਣ ਕੇ ਅਕਾਲੀ ਲੀਡਰ ਸਿੰਘ, ਮੋਰਚਾ ਤਾਂ ਅਡੋਪਟ ਕਰ ਲਿਆ, ਹੁਣ ਇਹ ਚਾਹੁੰਦੇ ਸੀ ਜਿਵੇਂ ਇਹਨਾਂ ਪਹਿਲਾਂ ਕਈ ਮੋਰਚੇ ਲਾਏ ਵੀ ਉਹ ਅੱਧ ਅਧੂਰੇ ਮੁੜ ਕੇ ਛੱਡ ਦਿੰਦੇ ਰਹੇ ਕਿਉਂਕਿ ਉਹਨਾਂ ਨੂੰ ਸੈਂਟਰ ਕਹਿੰਦਾ ਚਲੋ ਹੁਣ ਤੁਸੀਂ ਸਰਕਾਰ ਬਣਾ ਲਓ ਹੈਂ, ਅਤੇ ਪੰਥ ਨੂੰ ਇਹ ਨਾਰਾ ਦੇ ਦਿੰਦੇ ਵੀ ਪੰਥ ਦੀ ਜਿੱਤ ਹੋ ਗਈ ਆ ਜੀ, ਹੁਣ ਪਿੰਡਾਂ 'ਚ ਤੁਸੀਂ ਅਖੰਡ ਪਾਠ ਸਾਹਿਬ ਕਰਾਓ ਜੀ, ਹੁਣ ਤੁਸੀਂ ਕੇਸਰੀ ਝੰਡੇ ਜਿਹੜੇ ਆ ਘਰਾਂ ਦੇ ਉੱਤੇ ਲਹਿਰਾਓ ਜੀ, ਪੰਥ ਦੀ ਬੜੀ ਵੱਡੀ ਜਿੱਤ ਹੋ ਗਈ ਆ। ਪਰ ਜਿੱਤ ਇਹਨਾਂ ਦੀ ਆਪਣੀ ਕੁਰਸੀ ਦੀ ਹੋਈ ਹੁੰਦੀ ਸੀ, ਪੋਲੀਟੀਕਲ ਕੰਪਰੋਮਾਈਜ਼ਸ ਹੁੰਦੇ, ਪੋਲੀਟੀਕਲ ਕੰਪਰੋਮਾਈਜ਼, ਕੌਮ ਦੀ ਕੋਈ ਉਹ ਜਿੱਤ ਨਹੀਂ ਸੀ ਹੁੰਦੀ, ਇਹਨਾਂ ਦੇ ਹੁੰਦਾ ਵੀ ਰਾਜ ਭਾਗ ਸਾਡੇ ਪਾਸੇ ਆ ਅਤੇ ਹੁਣ ਕੌਮ ਦੀ ਜਿੱਤ ਹੋ ਗਈ ਜੀ। ਪਰ ਇਸ ਵਾਰ ਇਹ ਕੜਿੱਕੀ 'ਚ ਫਸ ਗਏ ਸੀ, ਸੰਤ ਇਹਨਾਂ ਨੂੰ ਹੁਣ ਸਮਝੌਤਾ ਨਹੀਂ ਕਰਨ ਦਿੰਦੇ ਕਿਸੇ ਪਾਸੇ ਜੀ, ਇਹ ਅੰਦਰ ਗੁਪਤ ਮੀਟਿੰਗਾਂ ਕਰਦੇ ਸੀ, ਪਰ ਇੱਕ ਦਿਨ ਤਾਂ ਮੋਰਚਾ ਸਮਝੌਤਾ ਓਪਨ ਹੋਣਾ ਸੀ ਨਾ ਜੀ, ਉਹ ਓਪਨ ਹੁੰਦਾ ਨਹੀਂ ਜਿੰਨੀ ਦੇਰ ਸੰਤ ਸਹਿਮਤੀ ਨਹੀਂ ਦਿੰਦੇ ਉਨੀ ਦੇਰ ਸਮਝੌਤਾ ਕੋਈ ਹੋ ਨਹੀਂ ਜੀ, ਹੋ ਨਹੀਂ ਸਕਦਾ। ਇਸ ਕਰਕੇ ਇਹਨਾਂ ਲੋਕਾਂ ਨੇ ਦਿੱਲੀ ਵਾਲੇ ਦਿੱਲੀ ਦੇ ਹਾਕਮ ਇੰਦਰਾ ਗਾਂਧੀ ਉਹਦੀ ਜੁੰਡਲੀ ਅਤੇ ਸਾਡੇ ਪ੍ਰਕਾਸ਼ ਸਿੰਘ ਬਾਦਲ ਅਤੇ ਜਿਹੜੇ ਸਾਡੇ ਅਕਾਲੀ ਉਸ ਸਮੇਂ ਦੇ ਲੀਡਰ
इन्हां सारिआं रल के कहा भी ये हुण समझौता उन्नी देर नहीं हो सकता जिन्नी देर संत जरनैल सिंह नूं विचकारों पासे खत्म नहीं किया जा सकता, उन्नी देर समझौता नहीं है हो सकता जी। सो इन्हां हरियां झंडियां दित्तियां भी तुसीं संत जरनैल सिंह हुण जदां मर्जी आ भी खत्म करो जां इहनूं उत्थों बाहर कढो समझौते दे विच राह दे विच इही रुकावट आ। इन्हां सारिआं रल के फिर ये जिहड़ा हुण आपां 6 जून 1984 दे दरबार साहब दे हमले की गल करते हैं, वो कल इंदिरा गांधी की गल नहीं है। उहदे च जिवें रावण नूं उहदे भरा ने लंका ढवाई सी ना भबीखण ने, इस तरह ही साडा जिहड़ा संत बाबा जरनैल सिंह जी खालसा भिंडरां वालिआं ने पंजाब दे विच एक बेताज बादशाह की तरह संत बाबा जरनैल सिंह खालसा भिंडरां वाला विचरिया सी उस वेले। तो संतां दी जिहड़ी संतां दी नहीं मैं कहूँगा सिख कौम की लंका, इन्हां साडे अकाली गदारां ने बादलां ने लंगोवाल उन्हां ने इन्हां ने जिहड़ी आ सरकार नाल मिल के वो हमला जिहड़ा वा दरबार साहब ते कराया जिहदे च संत बाबा जरनैल सिंह खालसा भिंडरां वाले भाई अमरीक सिंह जी, जनरल सवेग सिंह जी, भाई रुशपाल सिंह जी पी ए, तो हज़ारां सिख जिहड़े आ उत्थे जिहड़े आ दरबार साहब की पवित्रता लई जिहड़े लड़ रहे सी उन्हां नूं इन्हां लोकां ने शहीद कराया रतन जी। ते जिहड़ियां फिर कसमां खाधियां सी वो तो तुहानूं पता नंगियां हो गईआं, वो भी इन्हां कहा सी भी जो दरबार साहब आई तो साडियां लाशां दे उत्तों दे लंघ के पुलिस जाऊगी जां फौज जाऊगी, तो लौंगोवाल ते टौरा ते ते आप बख्तरबंद गड्डियां च मुड़ के शहीदां दीआं लाशां दे उत्तों दे साडे सामने टप के फौज दीआं गड्डियां दे विच जाके बख्तरबंद गड्डियां जाके बैठे। वह दिनां दे विच तुसीं भी दरबार साहब कॉम्पलैक्स च सीगे, असल दे विच अखी डिठा जिहड़ा हाल सीगा बड़े लोग दसदे ने जिहड़ियां दे अल्ले जख्म ने अल्ले जख्म फिर हरे हुंदे ने आए साल आ दिनां दे विच तां खास करके, पर जिहड़ी तुसीं अपने अखां दे नाल तस्वीर देखी ये पोलिटिकल एंगल दे उत्तों की सी? वेखो दरबार साहब दे हमले की कहानी एक वखरा एंगल आ जी। दरबार साहब ते हमला होया क्यों एक वखरा एंगल आ। वेखो जिवें आपां एक पहला पक्ष दस्या वा जी कि प्रकाश सिंह बादल दा अकाली लीडरां दा करदार, दूसरा तीसरा मोर्चे एमरजेंसी सारा वो तुहानूं दस्या। दूसरा हुण पक्ष की सी भी इंदिरा गांधी सिखां दे मुकाबले निरंकारियां नूं उभारना चाहुंदी सी, वह भी संत बाबा जरनैल सिंह जी भिंडरां वालिआं संत बाबा करतार सिंह भिंडरां वालिआं ने उन्हां दे पैर नहीं पंजाब दी धरती ते लगण दित्ते। इस तरह ही इंदिरा गांधी की सज्जी बांह सी कामरेड हरकिशन सिंह सरजीत, तो इंदिरा गांधी दे रूस भी चीन भी वह भी इंदिरा गांधी की पिट ते सी, खास करके रूस। ये जिहड़े सज्जे खब्बे कामरेड से इन्हां दा भी ओहले पंजाब दे विच पूरा 1980 तक बोलबाला से। साडे जिहड़े सिख नौजवान सिखां दे पुत वो नाभियां नाभी पग्गां बन के दाड़ियां कतल करा के जी ते केस कतल करा के बाऊ बन के वो अपना एक टौर जिहा महसूस करदे सी भी जिहड़ा कामरेड आ भी बल्ले बल्ले भी बड़ी वड्डी गल आ। खास करके वेखो खालसा कॉलेज ही सिखां दा कॉलेज होवे ते इत्थे कामरेडां दा गढ़ बन जावे SFI PSU, इत्थों तक कि सिखां दे पुत्तां नूं खालसा कॉलेज ही कहो ए ज्ञानी, एक बेअदबी दे नाल एक अपमानजनक टाउंटिंग दे नाल जिहड़ा वा उहनां नूं जिहड़ा वा बुलाया जांदा सी। तो पंजाब दे विच उस वेले कामरेडां दा काफ़ी ज़्यादा जिहड़ा वा बोलबाला सज्जे खब्बियां दा जिहड़ा वा हो गया सी। इन्हां दा गुरु मगर सी कामरेड हरकिशन सरजीत जिहड़ा इंदिरा गांधी दा सलाहकार भी सी ते राइट हैंड भी सी। हुण ज्यों ज्यों संत बाबा जरनैल सिंह खालसा भिंडरां वालिआं दी चढ़त पंजाब दे विच हुंदी गई निरंकारी भी खत्म हुंदे गए जी, डाउन हुंदे गए, पंजाब चों भजदे गए लुकदे गए, वो अमर छके भी कई जिहड़े आ सिख पंथ दे विच शामिल हुंदे गए जी। इसे तरह जिहड़े साडे सिख नौजवान सी
अपने सिखा दे पोती जिहड़े कामरेड बने सी कोई एस एफ आई च कोई पी एस यू च उन्होंने भी धड़ले दे नाल जिहड़ा वा आल इंडिया सिख स्टूडेंट फैडरेशन दे विच शामिल हो शुरू कर दिता। इत्थे बहुत वड्डा लीडर सी कश्मीर सिंह वेरका वो सब तो पहला इत्थे जिहड़ा वा आल इंडिया सिख स्टूडेंट फैडरेशन च शामिल होंदा वा। होर इतिहादक कई लीडर सी जिहड़े फैडरेशन च कामरेडां छड्ड के हुण संत बाबा जरनैल सिंह खालसा भिंडरां वालियां दी सरपरस्ती ते भाई अमरीक सिंह जी दी योग अगवाई ते चुंबकी शख्सियत दोवें सन। उहदा बोलबाला जिवें जो संत जरनैल सिंह बाबा संत बाबा जरनैल सिंह भिंडरां वालियां दी गल कौम पंजाब च पंथ च मकबूल होनी शुरू हुई लोकप्रियता उन्हां दी वधनी शुरू हो गई त्यों त्यों ही आल इंडिया सिख स्टूडेंट फैडरेशन भी स्कूलों कॉलेजों यूनिवर्सिटियों के जड़ा वा फैलती गई जी। इन्हां ये नास्तिक ताकत खत्म होंदियां गईयां भजदियां गईयां तो आल इंडिया सिख स्टूडेंट फैडरेशन का बोलबाला होता गया। हुण जिहड़े लाल झंडे तो लाल पग्गां कॉलेजों यूनिवर्सिटियों के जड़ियां ने एक टौर वजों जड़ियां ने चलदियां सन भी ये शक्ति दे केंद्र ये ने इन्हां दी गल इत्थे जे दूती बोलदी आ। हुण उह अपमानजनक पग्गां लगन लग पईआं लाल झंडे लाल पग्गां उह लुकणे शुरू हो गए ते केसरी झंडे केसरी दस्तारां नीलियां दस्तारां साडियां सिख विद्यार्थणां दे सिरां ते भी केसरी दुपट्टे ते केसरी चुन्नियां जिहड़ियां ने नीलियां चुन्नियां जिहड़ियां ने सजणियां जिहड़ियां शुरू हो गईआं। सो इह सारा जिहड़ा पंजाब आ भावें उह कॉलेज यूनिवर्सिटी सी भावें पिंड सी भावें कस्बे सी ते भावें उह गली महल्ले सी उन्हां दे विच संत बाबा जरनैल सिंह खालसा भिंडरां वालियां दी जिहड़ी आ सोच सी भाई अमरीक सिंह दी सोच सी जां सिख पंथ दी सोच सी जी उह जिदा गेंद बुड़कती इदा जी उठी आ जी पंजाब दे विच निरंकारियां इन्हां कामरेडां नूं इन्हां कांग्रसियां नूं सारियां नूं जिहड़ा वा विच ही वेखो इहदे नाल नाल जो चढ़दी गई ते जिहड़े अकालियां दे दोहड़े बादलां दे जिहड़े आ चेहरे सी उह भी संगतां दे विच जिहड़े आ बेनकाब जिहड़े आ भई हुणे शुरू हो गए जी। इही कारण सी कि हुण संत बाबा जरनैल सिंह भिंडरां वालियां ते आल इंडिया सिख स्टूडेंट फैडरेशन तो बगैर पंजाब च पता नहीं कोई जरा बार चलदा। ये गल कांग्रेस नालों वध अकालियां नूं वारा नहीं खांदी क्योंकि अकालियां दी जगह जिहड़ी आ उह फैडरेशन ने लैणी सी। संत बाबा जरनैल सिंह खालसा भिंडरां वालियां ने आल इंडिया सिख स्टूडेंट फैडरेशन नूं अकाली दल दे इक राष्ट्रीय जमात वजों जिहड़ा वा आभारता से इन्नी शक्ति। मैनूं याद आ ਜਦੋਂ ਮਾਰਚ 'ਚ ਫੈਡਰੇਸ਼ਨ 'ਤੇ ਪਾਬੰਦੀ ਲੱਗਦੀ ਆ ਅਤੇ ਸਾਡੇ ਫੈਡਰੇਸ਼ਨ ਦੇ ਦਫ਼ਤਰੇ ਕਈ ਬਜ਼ੁਰਗ ਵੀ ਲੰਬੀਆਂ ਲੰਬੀਆਂ ਕਤਾਰਾਂ ਲੱਗੀਆਂ ਹੁੰਦੀਆਂ ਸੀ ਵੀ ਅਸੀਂ ਫੈਡਰੇਸ਼ਨ ਦੀ ਮੈਂਬਰਸ਼ਿਪ ਜਿਹੜੀ ਆ ਹਾਸਲ ਕਰਨੀ ਆ ਫੈਡਰੇਸ਼ਨ ਦੀਆਂ ਸਲਿੱਪਾਂ ਅਸੀਂ ਲੈਣੀਆਂ ਨੇ ਵੀ ਐਡੀ ਜੜੀ ਜਿਹੜੀ ਆ ਪਾਬੰਦੀ ਹੋਣ ਦੇ ਬਾਵਜੂਦ ਵੀ ਫੈਡਰੇਸ਼ਨ ਦੇ ਦਫ਼ਤਰ ਦੇ ਬਾਹਰ ਵੱਡੀਆਂ ਲਾਈਨਾਂ ਲੱਗੀਆਂ ਹੁੰਦੀਆਂ ਫੈਡਰੇਸ਼ਨ ਮੈਂਬਰ ਐਡਾ ਜਾਣੀ ਕਿ ਫੈਡਰੇਸ਼ਨ ਦਾ ਮੈਂਬਰ ਬਣ ਕੇ ਇੱਕ ਮਾਣ ਮਹਿਸੂਸ ਕੀਤਾ ਜਾਣ ਲੱਗਾ ਸੀ ਪਿੰਡਾਂ 'ਚ ਵੀ ਅਤੇ ਕਾਲਜਾਂ ਯੂਨੀਵਰਸਿਟੀਆਂ ਦੇ ਵਿੱਚ ਵੀ। ਸੋ ਹਰ ਪਾਸੇ ਹੀ ਖਾਲਸਾਈ ਜਿਹੜਾ ਨਿਸ਼ਾਨ ਸਾਹਿਬ ਅਤੇ ਖਾਲਸੀ ਦਸਤਾਰਾਂ ਇਹਨਾਂ ਦਾ ਬੋਲਬਾਲਾ ਰਤਨਜੀਤ ਪੰਜਾਬ ਦੇ ਵਿੱਚ ਜਿਹੜਾ ਹੋ ਗਿਆ ਸੀ ਅਤੇ ਜਦੋਂ ਇਹਨਾਂ ਲੋ ਤਾਕਤਾਂ ਨੂੰ ਲੱਗਾ ਵੀ ਸਾਡਾ ਤਾਂ ਪੰਜਾਬ 'ਚ ਹੁਣ ਜਿੱਦਾਂ ਬਾ ਇਹਨਾਂ ਨੂੰ ਅਕਾਲੀਆਂ ਨੂੰ ਖਤਰਾ ਭਾਵ ਗਏ ਵੀ ਸਾਡੀ ਬਾਬੇ ਜਰਨੈਲ ਸਿੰਘ ਦੇ ਹੁੰਦਿਆਂ ਸਾਡੀ ਗੱਲ ਇੱਦਾਂ ਹੀ ਕਾਮਰੇਡਾਂ ਨੂੰ ਹੋ ਗਿਆ ਵੀ ਬਾਬਾ ਜਰਨੈਲ ਸਿੰਘ ਦੇ ਹੁੰਦਿਆਂ ਅਸੀਂ ਤਾਂ ਖਤਮ ਹੋ ਗਏ ਨਿਰੰਕਾਰੀ ਖਤਮ ਹੋ ਗਈ ਕਾਂਗਰਸ ਖਤਮ ਹੋ ਗਈ ਪੰਜਾਬ ਦੇ ਵਿੱਚੋਂ ਦਰਬਾਰਾ ਸਿੰਘ ਦੀ ਸਰਕਾਰ ਟੁੱਟ ਗਈ ਸੀ। ਸੋ ਮੇਰਾ ਕਹਿਣ ਤੋਂ ਭਾਵ ਇਹਨਾਂ ਸਾਰੇ ਸ਼ਕਤੀਆਂ ਨੇ ਮਿਲ ਕੇ ਹੀ ਇਹ ਜਿਹੜਾ ਵਾ ਦਰਬਾਰ ਸਾਹਿਬ 'ਤੇ ਜਿਹੜਾ ਵਾ ਹਮਲਾ ਜਿਹੜਾ ਵਾ ਫਿਰ ਵੇਖੋ ਇਕੱਲੇ ਇਹ ਲੋਕ ਨਹੀਂ ਆ ਰੂਸ ਹਮਾਇਤ ਕਰਦਾ ਰਿਹਾ ਆਹ ਜਿਹੜੀਆਂ ਹੁਣ ਸਾਰੀਆਂ ਉਹਨਾਂ ਦੀਆਂ ਚਿੱਠੀਆਂ ਜਿਹੜੀਆਂ ਨੇ ਇੰਗਲੈਂਡ ਫਰਾਂਸ ਕਈ ਹੋਰ ਇਜ਼ਰਾਈਲ ਕਈ ਕੰਟਰੀਆਂ ਜਿਹੜੀਆਂ ਨੇ ਜਾਂ ਹੁਣ ਜੇ ਬੇਨਕਾਬ ਹੋ ਰਹੀਆਂ ਨੇ ਵੀ ਇੰਦਰਾ ਗਾਂਧੀ ਨੇ ਉਹਨਾਂ ਤੋਂ ਮਦਦ ਲਈ ਆਪਣੇ ਜਿਹੜੇ ਇਹਨਾਂ ਦੇ ਕਮਾਂਡੋ ਸੀ ਉਹਨਾਂ ਦੇ ਕਮਾਂਡੋ ਮੰਗਾ ਕੇ ਉਹਨਾਂ ਤੋਂ ਸਪੈਸ਼ਲ ਟ੍ਰੇਨਿੰਗਾਂ ਦਵਾਈਆਂ ਗਈਆਂ ਕਿੱਥੇ ਜਿਹੜਾ ਵਾ ਆਪਣਾ ਉੱਤਰਾਖੰਡ ਦੇ ਵਿੱਚ ਜਿਹੜਾ ਵਾ ਹੁਣ ਉਹ ਵੀ ਉਹ ਉੱਥੇ ਮਾਡਲ ਬਣਾ ਕੇ ਉੱਥੇ ਰੈਸਲ ਕੀਤੀ ਗਈ ਦਰਬਾਰ ਸਾਹਿਬ 'ਤੇ ਹਮਲੇ ਦੀ। ਸੋ ਮੇਰੇ ਕਹਿਣ ਤੋਂ ਭਾਵ ਆ ਵੀ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਜਿਹੜੀ ਮੈਂ ਗੱਲ ਕੀਤੀ ਆ
ਵੀ ਉਹਨਾਂ ਨੂੰ ਹਿੰਦੂ ਵਿਰੋਧੀ ਦਰਗਾਨਿਆ ਗਿਆ ਅਤੇ ਇੱਕ ਹਥਿਆਰਬੰਦ ਗਰੋਹ ਦਾ ਹੀ ਆਗੂ ਬਣਾ ਕੇ ਉਹਨੂੰ ਪੇਸ਼ ਕੀਤਾ ਗਿਆ। ਇਹ ਦੋਵੇਂ ਗੱਲਾਂ ਨਹੀਂ ਸੀ। ਸੰਤ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਂ ਵਾਲਿਆਂ ਨੇ ਪਿੰਡਾਂ ਤੋਂ ਲੋਕ ਲਹਿਰ ਮਾਸ ਮੂਵਮੈਂਟ ਸ਼ੁਰੂ ਕੀਤੀ ਅਤੇ ਉਹ ਜਿਨ੍ਹਾਂ ਨੂੰ ਟੀ ਸੀ 'ਤੇ ਪਹੁੰਚਾਤਾ। ਵੇਖੋ 1980-81-84 ਤੱਕ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਪਿੰਡਰਾਂ ਵਾਲਿਆਂ ਦਾ ਹੀ ਪੰਜਾਬ ਦੇ ਵਿੱਚ ਬੋਲਬਾਲਾ ਸੀ। ਹਥਿਆਰਾਂ ਦੀ ਇਕੱਲੀ ਕੋਈ ਗੱਲ ਨਹੀਂ ਸੀ, ਮਾਸ ਮੂਵਮੈਂਟ ਦੀ ਗੱਲ ਸੀ। ਸਾਰੀ ਸਿੱਖ ਸੰਗਤਾਂ ਦਰਬਾਰ ਸਾਹਿਬ 'ਤੇ ਹਮਲਾ ਹੁੰਦਾ ਵਾ, ਸਾਰਾ ਪੰਜਾਬ ਉੱਠ ਕੇ ਜਿਹੜਾ ਵਾ ਅੰਮ੍ਰਿਤਸਰ ਨੂੰ ਜਿਹੜਾ ਵਾ ਚੱਲ ਪੈਂਦਾ। ਇਹ ਮਾਸ ਮੂਵਮੈਂਟ ਸੀ, ਇਹ ਹੋਰ ਕੀ ਸੀ? ਮਨਜੀਤ ਜੀ, ਇੱਕ ਆਪਾਂ ਇੱਥੇ ਜਿਹੜੀ ਪੋਲੀਟੀਕਲ ਗੱਲ ਆਪਾਂ ਕਰ ਰਹੇ ਹਾਂ, ਬੜੇ ਲੀਡਰਾਂ ਦਾ ਨਾਮ ਆਉਂਦਾ, ਬਹੁਤ ਚਰਚਿਤ ਚਿਹਰੇ ਨੇ, ਕੁਛ ਹੁਣ ਵੀ ਨੇ, ਕੁਛ ਰਹੇ ਨੇ, ਇਕੱਲੇ ਅਕਾਲੀ ਦਲ ਦੇ ਨਹੀਂ, ਹੋਰ ਪਾਰਟੀਆਂ ਦੇ ਵੀ ਨੇ। ਕਿਹੜੇ ਕਿਹੜੇ ਚਿਹਰੇ ਉਸ ਵਕਤ ਅੰਦਰ ਸੀਗੇ, ਖਾਸ ਤੌਰ 'ਤੇ ਉਹ ਕਿੰਨੀ ਤਰੀਕ ਤੱਕ ਸੀ, ਫਿਰ ਬਾਹਰ ਕਦੋਂ ਜਾਂਦੇ ਨੇ? ਇਹ ਵੀ ਵੱਡਾ ਪ੍ਰਸ਼ਨ ਚਿੰਨ੍ਹ ਆ, ਜੇ ਅੱਜ ਦੇ ਨੌਜਵਾਨ ਆ ਉਹਨਾਂ ਨੂੰ ਵੀ ਨਹੀਂ ਪਤਾ ਲੱਗਦਾ ਵੀ ਇਹ ਗੱਲ ਕਿੱਥੋਂ ਸੀ, ਕਿਵੇਂ ਸੀ, ਉਹ ਥੋੜ੍ਹੀ ਜਿਹੀ ਕਲੀਅਰ ਕਰ ਸਕਦੇ ਹੋ? ਵੇਖੋ, ਇਹਨਾਂ ਨੇ 1 ਤਰੀਕ ਨੂੰ ਸਰਕਾਰ ਨਾਲ ਗਿੱਟ ਮਿੱਟ ਜਿਹੜੀ ਇਹਨਾਂ ਨੇ ਕੀਤੀ ਸੀ ਆਪਣੀ ਸਾਖ ਬਚਾਉਣ ਲਈ, 1 ਜੂਨ ਨੂੰ ਕਿ ਅਸੀਂ ਸਿਵਲ ਫਰਮਾਨੀ, ਕਿਉਂਕਿ ਧਰਮ ਯੁੱਧ ਮੋਰਚਾ ਚੱਲ ਰਿਹਾ ਸੀ, ਉਹ ਐਕਸ਼ਨ ਪ੍ਰੋਗਰਾਮ ਦਿੰਦਾ ਸੀ ਕਦੇ ਆਪਾਂ ਵੀ ਪੰਜਾਬ 'ਚ ਟ੍ਰੈਫਿਕ ਜਾਮ ਕਰਾਂਗੇ, ਰੇਲਾਂ ਰੋਕਾਂਗੇ। ਹੁਣ ਉਹ ਕਈ ਪ੍ਰੋਗਰਾਮ ਸਫਲ ਹੋ ਚੁੱਕੇ ਸੀ। ਹੁਣ ਇਹਨਾਂ ਨੇ ਜਿਹੜੀ ਆ ਵੀ ਹੁਣ ਗੱਲ ਸੀ ਸਮਝੌਤਾ, ਇਹ ਚਾਹੁੰਦੇ ਸੀ ਸਮਝੌਤਾ ਹੁੰਦਾ ਨਹੀਂ ਸੀ ਬਾਬਾ ਜੀ ਦੇ ਸਾਹਮਣੇ ਜੀ, ਉਹਦੀ ਕੜੀ ਵਜੋਂ ਹੀ ਵੀ ਅਸੀਂ ਹੁਣ ਸਿਵਲ ਵੀ ਇਹਨਾਂ ਅੰਦਰ ਖਾਤੇ ਹਰੀਆਂ ਝੰਡੀਆਂ ਦੇ ਦਿੱਤੀਆਂ ਸੀ ਦਰਬਾਰ ਸਾਹਿਬ ਦੇ ਹਮਲੇ ਦੀ, ਲੋਕਾਂ 'ਚ ਆਪਣੀ ਅਸੀਂ ਸਿਵਲ ਨਾਫਰਮਾਨੀ ਲਹਿਰ ਜਿਹੜੀ ਆ 1 ਜੂਨ ਜਿਹੜਾ ਵਾ ਸ਼ੁਰੂ ਕਰਾਂਗੇ। ਉਦੋਂ ਨੂੰ ਇਹਨਾਂ ਸਾਰਾ ਕੁਛ ਜਿਹੜਾ ਵਾ ਹਮਲੇ ਦੀ ਜਿਹੜੀ ਆ ਇਹਨਾਂ ਰਲ ਕੇ ਜਿਹੜੀ ਆ ਤਿਆਰੀ ਕਰ ਦਿੱਤੀ ਸੀ ਵੀ ਹੁਣ ਸਿਵਲ ਨਾਫਰਮਾਨੀ, ਇਹਨਾਂ ਨੂੰ ਪਤਾ ਹਮਲਾ ਹੋ ਜਾਣਾ, ਸਿਵਲ ਨਾਫਰਮਾਨੀ ਵਿੱਚ ਹੀ ਰਹਿ ਜਾਣੀ। ਸੋ ਇਹ ਆ, ਜਿਵੇਂ ਹੁਣ ਵੇਖੋ ਸਰਦਾਰ ਪ੍ਰਕਾਸ਼ ਸਿੰਘ ਬਾਦਲ 1 ਜੂਨ ਤੋਂ ਲੈ ਕੇ ਅਤੇ 6 ਜੂਨ ਤੱਕ ਦਰਬਾਰ ਸਾਹਿਬ 'ਤੇ ਹਮਲਾ ਹੁੰਦਾ ਅਤੇ ਬਾਦਲ ਪਿੰਡ ਬਾਦਲ ਬੈਠਾ ਹੁੰਦਾ ਹਮਲੇ ਵਾਲੇ ਦਿਨ ਵੀ। ਇਹ 1 ਜੂਨ ਨੂੰ, 2 ਜੂਨ ਨੂੰ, 3 ਜੂਨ ਨੂੰ, 4 ਜੂਨ ਨੂੰ, 5 ਜੂਨ ਨੂੰ, 6 ਜੂਨ ਨੂੰ ਧਰਮੀ ਫੌਜੀਆਂ ਨੂੰ ਬਾਰਕਾਂ ਛੱਡਣ ਦਾ ਸੱਦਾ ਨਹੀਂ ਦਿੰਦਾ ਜਦੋਂ ਹਮਲਾ ਹੋ ਰਿਹਾ ਦਰਬਾਰ ਸਾਹਿਬ। ਮਤਲਬ ਇਹ ਗੱਲ, ਇੱਕ ਮਿੰਟ ਜੀ, ਵੀ ਜਦੋਂ ਦਰਬਾਰ ਸਾਹਿਬ 'ਤੇ ਹਮਲਾ ਹੋ ਰਿਹਾ ਉਦੋਂ ਸਿੱਖ ਫੌਜੀਆਂ ਨੂੰ ਸੱਦਾ ਨਹੀਂ ਦਿੰਦਾ ਵੀ ਦਰਬਾਰ ਸਾਹਿਬ 'ਤੇ ਹਮਲਾ ਹੋਇਆ ਵੀ ਤੁਸੀਂ ਵੀਰਾਂ ਘੱਤ ਕੇ ਅੰਮ੍ਰਿਤਸਰ ਨੂੰ ਭੱਜੋ ਅਤੇ ਆਪਣੀਆਂ ਬਾਰਕਾਂ ਛੱਡ ਦਿਓ, ਸਾਡੇ ਪੰਥ ਦੇ ਗੁਰੂ ਗ੍ਰੰਥ ਸਾਹਿਬ ਨੂੰ ਖਰਤਾ, ਸਾਡੇ ਸਿੱਖਾਂ ਦੇ ਮੱਕੇ 'ਤੇ ਹਮਲਾ ਹੋ ਚੁੱਕਾ ਅਤੇ ਤੁਸੀਂ ਬਾਰਕਾਂ ਛੱਡੋ ਅਤੇ ਆਪ ਵੀ ਇਹ ਦਰਬਾਰ ਸਾਹਿਬ ਨੂੰ ਨਹੀਂ ਆਇਆ, ਪਿੰਡ ਬੈਠਾ ਰਿਹਾ। ਠੀਕ ਹੈ, ਮੇਰਾ ਕਹਿਣ ਤੋਂ ਭਾਵ ਹੈ ਵੀ ਇਹ ਧਰਮੀ ਫੌਜੀਆਂ ਨੂੰ ਜਦੋਂ ਦਰਬਾਰ ਸਾਹਿਬ 'ਤੇ ਹਮਲਾ ਹੋ ਚੁੱਕਾ, ਸੰਤ ਸ਼ਹੀਦ ਹੋ ਚੁੱਕੇ ਆ, ਭਾਈ ਅਮਰੀਕ ਸਿੰਘ ਸੱਦਾ ਸ਼ਹੀਦ ਹੋ ਚੁੱਕੇ ਆ, ਇਹ 8-9 ਤਰੀਕ ਨੂੰ ਧਰਮੀ ਫੌਜੀਆਂ ਨੂੰ ਸੱਦਾ ਦਿੰਦਾ ਵਾ ਬਾਰਕਾ ਛੱਡਣ ਦਾ, ਉਹ ਹਲੇ ਕੀ ਤੁੱਕ ਬਣਦੀ ਹੈ ਜੀ? ਪਰ ਮਨਜੀਤ ਸਿੰਘ ਜੀ, ਜਿਹੜਾ ਆਹ ਭਰਮ ਭੁਲੇਖ ਇੱਕ ਪਾਇਆ ਗਿਆ ਵੀ ਪ੍ਰਕਾਸ਼ ਸਿੰਘ ਬਾਦਲ ਉਸ ਸਮੇਂ ਦਰਬਾਰ ਸਾਹਿਬ ਕੰਪਲੈਕਸ 'ਚ ਉਹ ਨਹੀਂ ਸੀਗੇ, ਇਹ ਤਾਂ ਸਾਰੇ ਪਹਿਲਾਂ ਹਰੀਆਂ ਝੰਡੀਆਂ ਦੇ ਚੁੱਕੇ ਸੀ, ਇਹਨਾਂ ਨੂੰ ਪਤਾ ਕਿੱਦਾਂ ਬੁਲਾਉਣਾ ਕੀ ਗੱਲ ਹੋਣੀ। ਹੁਣ ਟੋਰਾ ਇਸ ਕਰਕੇ ਸੀ ਵੀ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਸੀ, ਉਹ ਤਾਂ ਅੰਦਰ ਸੀ, ਲੌਂਗੋਵਾਲ ਡਿਕਟੇਟਰ ਸੀ, ਉਹ ਤਾਂ ਅੰਦਰ ਸੀ, ਪਰ ਉਹ ਤਾਂ ਪਹਿਲਾਂ ਸੀ, ਉਹ ਜਿਹੜਾ ਹੁਣ ਸਮੁੰਦਰੀ ਹਾਲ ਸੀ ਉਹਨੂੰ ਉਹ ਗ੍ਰੀਨ ਬੈਲਟ ਇਹਨਾਂ ਫੌਜ ਨੇ ਵੀ ਲਾਨਿਆ ਸੀ ਵੀ ਇੱਧਰ ਕਿਸੇ ਨੇ ਜਾਣਾ ਆਉਣਾ ਨਹੀਂ, ਕਿਸੇ ਨੂੰ ਕੁਛ ਤੁਸੀਂ ਕਹਿਣਾ ਨਹੀਂ। ਤੇਜਾ ਸਿੰਘ ਸਮੁੰਦਰੀ ਹਾਲ, ਤੇਜਾ ਸਿੰਘ ਸਮੁੰਦਰੀ ਹਾਲ ਜਿੱਥੇ ਇਹ ਸੀ, ਚਾਹੇ ਪਹਿਲਾਂ ਹੀ ਐਲਾਨ ਹੋ ਚੁੱਕਾ, ਪਹਿਲਾਂ ਸਾਰੀਆਂ ਗੇਟਾਂ ਮੇਟਾਂ ਹੋਈਆਂ, ਹਾਰਡ ਲਾਈਨ 'ਤੇ ਗੱਲ ਹੁੰਦੀ ਸੀ ਇਹਨਾਂ ਦੀ। ਹੁਣ ਜਿਹੜੀ ਇੱਕ ਚੀਜ਼ ਹੋਰ ਉੱਭਰ ਕੇ ਸਾਹਮਣੇ ਆਉਂਦੀ ਹੈ, ਜਿਹੜੀ ਇੱਕ ਆਹ ਚੀਜ਼ ਵੀ ਪ੍ਰਚਲਿਤ ਆ, ਆਹ ਵੀ ਭਰਮ ਭੁਲੇਖਾ ਬੜਾ ਪਾਇਆ ਗਿਆ ਵੀ ਕਾਂਗਰਸ ਦੇ ਏਜੰਟ ਸੀਗੇ, ਉਹ ਗੱਲ ਦਾ ਕੀ ਆ, ਉਹ ਵੀ ਲੋਕਾਂ ਨੂੰ ਦੱਸ ਦਿਓ ਵੀ ਉਹਦੇ ਪਿੱਛੇ ਦੀ ਕੀ ਸੱਚਾਈ ਆ। ਵੇਖੋ, ਜਿਹੜੀ ਕਾਂਗਰਸ ਦੇ ਏਜੰਟ ਦੀ ਗੱਲ ਆ, ਇਹ ਕੌਣ ਕਹਿੰਦੇ? ਪ੍ਰਕਾਸ਼ ਸਿੰਘ ਬਾਦਲ ਨਹੀਂ ਕਹਿੰਦੇ, ਚੰਬਲ ਘਾਟੀ ਦਾ ਡਾਕੂ ਕਹਿੰਦੇ ਸੰਤਾਂ ਨੂੰ, ਕਾਂਗਰਸ ਦਾ ਏਜੰਟ ਕਹਿੰਦੇ ਸੀ, ਠੀਕ ਹੈ ਕਿ ਨਹੀਂ ਗੱਲ ਜਿਹੜੀ? ਸੋ ਮੇਰਾ ਕਹਿਣ ਤੋਂ ਭਾਵ ਸੰਤ ਇਹਦੇ ਜਵਾਬ 'ਚ ਕਹਿੰਦੇ ਸੀ ਕਿ ਮੇਰੇ ਅਤੇ ਨਾਲ ਦੇ ਸਿੰਘ ਫੜ ਫੜ ਸ਼ਹੀਦ ਕੀਤੇ ਜਾਣ ਡਏ ਆ ਪੁਲਿਸ ਮੁਕਾਬਲਿਆਂ ਦੇ ਵਿੱਚ, ਇੰਟੈਰੋਗੇਸ਼ਨ ਸੈਂਟਰਾਂ ਦੇ ਵਿੱਚ, ਕਿ ਮੇਰਾ ਕੋਈ ਰਿਸ਼ਤੇਦਾਰ, ਮੇਰਾ ਜਿਹੜਾ ਵਾ ਪਰਿਵਾਰ ਦਾ ਮੈਂਬਰ ਕਿਸੇ ਕਾਂਗਰਸੀ ਹਲ ਵਿਆ ਉਹ ਦੱਸ ਦਿਉ, ਤਾਂ ਪ੍ਰਕਾਸ਼ ਸਿੰਘ ਬਾਦਲ ਦਾ ਉਹ ਖੜਕਾ ਕੇ ਕਹਿੰਦੇ ਹੁੰਦੇ ਸੀ ਵੀ ਮੁੰਡਾ ਵੀ ਇਹਨੇ ਜਿਹੜਾ ਕਾਂਗਰਸੀਆਂ ਵਾਲੇ ਵਿਆਹ ਅਤੇ ਕੁੜੀ ਵੀ ਕਾਂਗਰਸੀਆਂ ਵਾਲੇ ਨੇ ਵਿਆਹੀ ਆ, ਦੱਸੋ ਇਹ ਕਾਂਗਰਸ ਦੇ ਏਜੰਟ ਹੈ ਕਿ ਮੈਂ? ਬਾਕੀ ਉਹ ਇੱਕੋ ਗੱਲ ਕਹਿੰਦੇ, ਸਮਾਂ ਆਊਗਾ, ਮੁੰਡੇ ਦਾ ਤਾਂ ਵਿਆਹ ਬਾਅਦ 'ਚ ਨਹੀਂ ਹੁੰਦਾ ਸ਼ਾਇਦ, ਨਹੀਂ ਪਹਿਲਾਂ ਹੀ ਹੋ ਜਾਂਦਾ, ਪਹਿਲਾਂ 93 ਦੀ ਗੱਲ ਨਹੀਂ,
ਜਦੋਂ ਸੁਖਬੀਰ ਸਿੰਘ ਬਾਦਲ ਦਾ ਵਿਆਹ ਚਲੋ ਖਾਸ ਕਰਕੇ ਉਹ ਜਿਹੜਾ ਵਾ ਬੇਟੀ ਦੀ ਗੱਲ ਕਰਦੇ ਹੁੰਦੇ ਸੀ ਵੀ ਇਹਨਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਜਿਹੜੀ ਆਪਣੀ ਜਿਹੜਾ ਵਾ ਧੀ ਦਾ ਰਿਸ਼ਤਾ ਜਿਹੜਾ ਵਾ ਕੈਰੋਂ ਪਰਿਵਾਰ ਨਾਲ ਕੀਤਾ ਜਿਹੜਾ ਪੰਜਾਬ ਦੇ ਮੁੱਖ ਮੰਤਰੀ ਰਹੇ ਉਹ ਪਹਿਲਾਂ ਹੁੰਦਾ ਉਹ ਪਹਿਲਾਂ ਹੁੰਦਾ ਵਾ ਮੈਂ ਇਹ ਬਾਅਦ ਦੀ ਗੱਲ ਕਰਨ ਡਿਆ ਵਾਂ ਵੀ ਇਹਨਾਂ ਜਿਹੜੇ ਕਾਂਗਰਸ ਦੇ ਸੰਤਾਂ ਨੂੰ ਏਜੰਟ ਦੱਸਦੇ ਸੀ ਉਹਨਾਂ ਆਪਣੇ ਰਿਸ਼ਤੇ ਵੀ ਕਾਂਗਰਸੀਆਂ ਨਾਲ ਕੀਤੇ ਸੋ ਗੱਲ ਇਹ ਆ ਵੀ ਨਾਲ ਸੰਤ ਜਿਹੜੀ ਗੱਲ ਇਹ ਕਹਿੰਦੇ ਸੀ ਵੀ ਸਮਾਂ ਆਊਗਾ ਸੰਗਤ ਫੈਸਲਾ ਕਰੂਗਾ ਕਾਂਗਰਸ ਦਾ ਏਜੰਟ ਕੌਣ ਆ ਅਤੇ ਪੰਥ ਦਾ ਏਜੰਟ ਕੌਣ ਆ ਉਹ ਆਉਂਦੇ ਸੀ ਮੈਂ ਪੰਥ ਦਾ ਏਜੰਟ ਹਾਂ ਅਤੇ ਗੁਰੂ ਗ੍ਰੰਥ ਸਾਹਿਬ ਦਾ ਏਜੰਟ ਹਾਂ ਇਹਦੇ ਇਲਾਵਾ ਮੈਂ ਕਿਸੇ ਦਾ ਏਜੰਟ ਨਹੀਂ ਮਨਜੀਤ ਸਿੰਘ ਦੀ ਇੱਕ ਹੋਰ ਗੱਲ ਜਿਹੜੀ ਤੁਸੀਂ ਇਹ ਗੱਲ ਕਹਿ ਰਹੇ ਹੋ ਵੀ ਤੇਜਾ ਸਿੰਘ ਸਮੁੰਦਰੀ ਹਾਲ ਗ੍ਰੀਨ ਬੈਲਟ ਦੀ ਤਰ੍ਹਾਂ ਇੱਕ ਬਣਾਇਆ ਗਿਆ ਸੀ ਉੱਧਰ ਫੌਜ ਨੇ ਨਹੀਂ ਜਾਣਾ ਸੀਗਾ ਇਹ ਲੋਕ ਘਰਾਂ 'ਚ ਬੈਠੇ ਸੀਗੇ ਕੁਛ ਲੋਕ ਅੰਦਰ ਸੀ ਉਹਨਾਂ ਦੀ ਮਜਬੂਰੀ ਸੀ ਪੋਲੀਟੀਕਲ ਲੋਕਾਂ ਦੀ ਇਹ ਸੰਤਾਂ ਨੂੰ ਗੱਲ ਪਤਾ ਲੱਗ ਚੁੱਕੀ ਸੀ ਇੱਕ ਦਿਨ ਤੱਕ ਜਾਂ ਉਦੋਂ ਪਹਿਲਾਂ ਹੀ ਪਤਾ ਲੱਗ ਗਈ ਸੀ ਪਹਿਲਾਂ ਪਤਾ ਹਰੀ ਝੰਡੀ ਹੋ ਗਈ ਸੀ ਰਤਨ ਜੀ ਜਦੋਂ ਭਾਈ ਸੁਰਿੰਦਰ ਸਿੰਘ ਸੋਢੀ ਦਾ ਕਤਲ ਹੁੰਦਾ ਨਾ ਮੇਰਾ ਖਿਆਲ ਹੈ ਅਪ੍ਰੈਲ 'ਚ ਹੁੰਦਾ ਮੈਨੂੰ ਪੱਕੀ ਡੇਟ ਨਹੀਂ ਯਾਦ ਅੱਗਾ ਪਿੱਛਾ ਵੀ ਹੋ ਸਕਦਾ ਵਾ ਜੀ ਵੀ ਉਹਦੇ ਵਿੱਚ ਹੀ ਸਾਰੀ ਸਾਜਿਸ਼ ਨੰਗੀ ਹੋ ਗਈ ਸੀ ਵੀ ਸੰਤ ਮਾਰਨਾ ਅਤੇ ਸੰਤ ਬਾਬਾ ਜਰਨੈਲ ਸਿੰਘ ਭਿੰਡਰ ਵਾਲਿਆਂ ਨੂੰ ਹੀ ਉਹ ਇੱਕ ਦੋ ਦਿਨ ਜਾਂਦੀ ਰਹੀ ਆ ਉੱਥੇ ਉਹਦਾ ਵਾਹ ਨਹੀਂ ਚੱਲਿਆ ਰਿਵਾਲਵਰ ਲੈ ਕੇ ਜਾਂਦੀ ਰਹੀ ਗੁਰੂ ਰਾਮਦਾਸ ਲੰਗਰ ਹਾਲ 'ਤੇ ਜਦੋਂ ਉੱਤੇ ਉਹਦਾ ਵਾਹ ਨਹੀਂ ਚੱਲਿਆ ਫਿਰ ਉਹਨਾਂ ਸੰਤਾਂ ਦੀ ਜਿਹੜੀ ਸੱਜੀ ਬਾਂਹ ਸੀ ਅਤੇ ਚਲੋ ਸਿੰਦੇ ਨਾਲ ਜਿਹੜਾ ਵਾ ਸੋਢੀ ਦਾ ਬੋਲਚਾਲ ਵੀ ਸੀ ਦੋਵੇਂ ਇੱਕੋ ਇਲਾਕੇ ਦੇ ਰਹਿਣ ਵਾਲੇ ਸੀ ਹੁਣ ਸ਼ਿੰਦਾ ਜਿਹੜਾ ਸੀ ਇਹ ਦਰਬਾਰਾ ਸਿੰਘ ਨੇ ਛੱਡਿਆ ਸੀ ਇਹ ਜੇਲ੍ਹ 'ਚ ਹੁੰਦਾ ਸੀ ਇਹਨੂੰ ਦਰਬਾਰਾ ਸਿੰਘ ਮੁੱਖ ਮੰਤਰੀ ਪੰਜਾਬ ਹੁੰਦਿਆਂ ਵੀ ਇਸ ਕੰਮ ਲਈ ਜਿਹੜਾ ਵਾ ਛੱਡਿਆ ਸੀ ਅਤੇ ਗੁਰਚਰਨ ਸਕੱਤਰ ਜਿਹੜਾ ਵਾ ਸਾਰਾ ਇਸ ਆਪਰੇਸ਼ਨ ਦਾ ਜਿਹੜਾ ਵਾ ਮੁਖੀ ਸੀ ਉਹ ਸਾਰੀ ਜਦੋਂ ਮੁੜ ਕੇ ਉਹ ਬਲਜੀਤ ਕੌਰ ਫੜੀ ਆ ਇੰਟੈਰੋਗੇਟ ਕੀਤਾ ਵਾ ਤੋਤੀ ਨੂੰ ਕੀਤਾ ਵਾ ਅਤੇ ਇਹਨਾਂ ਨੂੰ ਫੜ ਕੇ ਜਦੋਂ ਬਕਾਇਆ ਵਾ ਉਹ ਟੇਪਾਂ ਭਰਾਈਆਂ ਜਨਰਲ ਲਾਭਸੋਂ ਨੇ ਜਦੋਂ ਉਹਨਾਂ ਨੂੰ ਇੰਟੈਰੋਗੇਟ ਕੀਤਾ ਜਨਰਲ ਲਾਭਸੋਂ ਫੜ ਕੇ ਜਦੋਂ ਫੜੇ ਗਏ ਬਾਅਦ 'ਚ ਭਾਈ ਸੋਢੀ ਦੇ ਸ਼ਹੀਦੀ ਤੋਂ ਬਾਅਦ 'ਚ ਅਤੇ ਇਕੱਲੇ ਇਕੱਲੇ ਵਗੇ ਆ ਵੀ ਸਾਨੂੰ ਇੰਨੇ ਪੈਸੇ ਦੇਣੇ ਸੀ ਗੁਰਚਰਨ ਸਕੱਤਰ ਨੇ ਅਤੇ ਇੰਨੇ ਹੋਣ ਦਿੱਤੇ ਆ ਇੰਨੇ ਦੋ ਦਿਨ ਉਹ ਸਾਰੀ ਸਾਜਿਸ਼ ਹੀ ਨੰਗੀ ਹੋ ਗਈ ਸੀ ਵੀ ਆਹ ਪੰਜ ਛੇ ਬੰਦੇ ਮਾਰਨੇ ਆ ਭਾਈ ਅਮਰੀਕ ਸਿੰਘ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਜਨਰਲ ਸੁਬੇਗ ਸਿੰਘ ਹਰਮਿੰਦਰ ਸਿੰਘ ਸੰਧੂ ਇਹ ਇਤਿਹਾਸਿਕ ਬੰਦੇ ਜਿਹੜੇ ਆ ਸੁਰਿੰਦਰ ਸਿੰਘ ਸੋਢੀ ਸੋ ਕਹਿਣ ਤੋਂ ਭਾਵ ਹੈ ਇਹ ਸਾਰਾ ਪਲੈਨ ਅਕਾਲੀ ਦਲ ਦਾ ਉੱਥੇ ਫੇਲ ਜਿਹੜਾ ਵਾ ਹੋ ਗਿਆ ਵੀ ਪਹਿਲਾਂ ਇੱਦਾਂ ਖਤਮ ਕਰ ਲਓ ਪਹਿਲਾਂ ਇਹ ਸੀ ਵੀ ਸੰਤ ਜਰਨੈਲ ਸਿੰਘ ਨੂੰ ਪੰਜਾਬ ਪੁਲਿਸ ਆਣ ਕੇ ਜਿਹੜਾ ਵਾ ਗੁਰੂ ਨਾਨਕ ਨਿਵਾਸ ਤੋਂ ਜਿਹੜਾ ਹੈਲੀਕਾਪਟਰ ਰਾਹੀਂ ਪੈਰਾਸ਼ੂਟ ਉਤਰਨ ਉਹ ਚੁੱਕ ਕੇ ਲੈ ਜਾਣ ਉਹ ਸਫਲ ਨਹੀਂ ਸੀ ਹੋਈ ਸੰਤ ਅਕਾਲ ਤਖਤ ਸਾਹਿਬ 'ਤੇ ਆ ਚੁੱਕੇ ਸੀ ਠੀਕ ਹੈ ਮੁੜ ਕੇ ਇਹਨਾਂ ਕਿਹਾ ਵੀ ਇਸ ਤਰ੍ਹਾਂ ਜਿਹੜਾ ਵਾ ਵੀ ਇਹਨਾਂ ਨੂੰ ਇੱਦਾਂ ਆਪਾਂ ਕਤਲ ਕਰਕੇ ਕਰ ਦਿੰਦੇ ਹਾਂ ਉਹ ਵੀ ਇਹਨਾਂ ਦੀ ਸਾਜਿਸ਼ ਜਿਹੜੀ ਆ ਮੁੜ ਕੇ ਸੰਤਾਂ 'ਤੇ ਸਫਲ ਹੀ ਹੋਈ ਅਤੇ ਸੋਢੀ ਨੂੰ ਇਹਨਾਂ ਜਿਹੜਾ ਵਾ ਕਹਿਣ ਤੋਂ ਭਾਵ ਹੈ ਸਾਰਾ ਕੁਝ ਪਹਿਲਾਂ ਹੀ ਇਹ ਜਿਹੜਾ ਵਾ ਨੰਗਾ ਜਿਹੜਾ ਵਾ ਇੱਥੋਂ ਤੱਕ ਕਿ ਇਹਨਾਂ ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਮੰਜੀ ਸਾਹਿਬ ਦੀ ਸਟੇਜ ਤੋਂ ਬੋਲਣਾ ਜਿਹੜਾ ਵਾ ਬੰਦ ਕਰਤਾ ਸੀ ਅਤੇ ਫਿਰ ਬਾਬਾ ਖੜਕ ਸਿੰਘ ਜੀ ਕਾਰਸੇਵਾਲ ਜਿਹੜੇ ਮਹਾਂਪੁਰਖ ਸਨ ਜਿਨ੍ਹਾਂ ਗੁਰੂ ਰਾਮਦਾਸ ਲੰਗਰ ਹਾਲ ਦੀ ਸੇਵਾ ਕੀਤੀ ਬਣਵਾਇਆ ਸੀ ਉਹਨਾਂ ਨੇ ਫਿਰ ਸੰਤ ਜਰਨੈਲ ਸਿੰਘ ਬਾਬਾ ਭਿੰਡਰਾਂ ਵਾਲਿਆਂ ਨੂੰ ਇਹ ਗੱਲ ਕਹੀ ਸੀ ਵੀ ਤੂੰ ਵੀ ਭਾਈ ਜਰਨੈਲ ਸਿੰਘ ਇਹ ਪੰਥ ਦਾ ਤੂੰ ਹੀ ਆਪਣਾ ਇੱਥੇ ਦੀਵਾਨ ਲਾਇਆ ਕਰੋ ਸੰਗਤਾਂ ਨੂੰ ਇੱਥੇ ਆਪਣਾ ਤੁਸੀਂ ਜਿਹੜਾ ਵਾ ਕਥਾ ਕੀਰਤਨ ਜੋ ਵੀ ਆ ਤੁਸੀਂ ਇੱਥੇ ਬਾਬੇ ਖੜਕ ਸਿੰਘ ਨੇ ਹਵਾਲੇ ਕੀਤਾ ਸੀ ਸੰਤ ਫਿਰ ਉਸ ਤੋਂ ਬਾਅਦ ਗੁਰੂ ਰਾਮਦਾਸ ਲੰਗਰ ਹਾਲ ਦੇ ਸੰਤ ਆਪਣਾ ਜਿਹੜਾ ਵਾ ਸੰਗਤਾਂ ਨੂੰ ਸੰਬੋਧਨ ਕਰਦੇ ਰਹੇ ਵਿਚਾਰਾਂ ਕਰਦੇ ਰਹੇ ਵੀ ਮੱਝੀ ਆ ਜਿਹੜੇ ਸੰਤ ਬਾਬਾ ਜਰਨੈਲ ਸਿੰਘ ਨੇ ਮੋਰਚਾ ਲਾਇਆ ਇਹਨਾਂ ਨੇ ਇਹਨਾਂ ਨੂੰ ਡਿਕਟੇਟਰ ਬਣਾਇਆ ਕਿਉਂਕਿ ਉਸ ਵੇਲੇ ਕਾਰਨ ਇਹ ਸੀ ਮੰਜੀ ਸਾਹਿਬ ਸਟੇਜ ਤੋਂ ਨਾ ਬੋਲਣ ਦੀ ਵੀ ਜਦੋਂ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭੋਇਆ ਭਿੰਡਰਾਂ ਵਾਲੇ ਬੋਲਣ ਦੇ ਅਤੇ ਸੰਤ ਪੰਡਾਲ ਜਿਹੜਾ ਉਹ ਜੰਕਾਰਿਆਂ ਨਾਲ ਗੂੰਜ ਉੱਠਦਾ ਸੀ ਅਤੇ ਸੰਗਤਾਂ ਦੋਵੇਂ ਹੱਥ ਖੜ੍ਹੇ ਕਰਕੇ ਅਤੇ ਪੈਨ ਡਰੋਪਸ ਸਾਇਲੈਂਟ ਹੁੰਦੀ ਸੀ ਅਤੇ ਜਦੋਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲ ਪ੍ਰੋਟੋਕੋਲ ਵਜੋਂ ਡਿਕਟੇਟਰ ਮੋਰਚੇ ਨੇ ਬਾਅਦ ਹੀ ਬੋਲਣਾ ਸੀ ਲੌਂਗੋਵਾਲ ਨੇ ਤਾਂ ਉਦੋਂ ਪਹਿਲਾਂ ਸੰਤ ਭਿੰਡਰਾਂ ਵਾਲੇ ਬੋਲਦੇ ਸੀ ਜਦੋਂ ਸੰਤ ਭਿੰਡਰਾਂ ਵਾਲੇ ਬੋਲ ਕੇ ਹਾਲੇ ਬੈਠਦੇ ਵੀ ਨਹੀਂ ਸੀ ਅਤੇ ਸੰਗਤ ਉੱਠ ਗਏ ਤੁਰ ਜਾਂਦੀ ਸੀ ਲੌਂਗੋਵਾਲ ਨੂੰ ਸੁਣਦਾ ਕੋਈ ਨਹੀਂ ਉਹ ਆਪਣੀ ਇੰਸਲਟ ਸਮਝਦੇ ਇਸ ਕਰਕੇ ਉਹਨਾਂ ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਮੰਜੀ ਸਾਹਿਬ ਦੀ ਸਟੇਜ ਤੋਂ ਬੋਲਣਾ ਵੀ ਬੰਦ ਕਰਤਾ ਜੇ ਹੁਣ ਅਗਲੀ ਗੱਲ ਕਰਦੇ ਹਾਂ ਖੜਕੂ ਲਹਿਰ ਚੱਲਦੀ ਆ ਉਸ ਤੋਂ ਬਾਅਦ ਕਾਂਗਰਸ ਸਰਕਾਰ ਦੀ ਗੱਲ ਹੁੰਦੀ ਆ ਫਿਰ ਬਾਦਲ ਸਰਕਾਰ ਬਣਦੀ ਆ 97-98 ਦੇ ਵਿੱਚ ਦੁਬਾਰਾ ਆ ਕੇ ਉਸ ਤੋਂ ਬਾਅਦ ਫਿਰ ਕਾਂਗਰਸ ਦੋ ਵਾਰੀ ਫਿਰ ਅਕਾਲੀ ਗੌਰਮੈਂਟ ਆਈ ਤੁਸੀਂ ਜਿਹੜੀ ਗਾਂਹ ਵਾਲੀ ਚੀਜ਼ ਦੇਖ ਰਹੇ ਹੋ 2015 ਦੇ ਵਿੱਚ ਆ ਕੇ ਬੇਅਦਬੀ ਹੁੰਦੀ ਹੈ ਕੌਮ
ਦਾ ਜਿੱਥੇ ਵੀ ਕੌਮੀ ਸਟੇਜ ਲੱਗਦੀ ਆ ਜਿੱਥੇ ਵੀ ਗੱਲ ਹੁੰਦੀ ਆ ਚਾਹੇ ਕੋਈ ਵੀ ਹੋਵੇ ਇਹ ਗੱਲ ਜ਼ਬਾਨੋਂ ਜ਼ਰੂਰ ਨਿਕਲਦੀ ਆ ਵੀ ਕੌਮ ਨੂੰ ਆਗੂ ਚਾਹੀਦਾਗਾ ਕੌਮ ਨੂੰ ਲੀਡਰ ਚਾਹੀਦਾਗਾ ਵੱਡੇ ਵੱਡੇ ਇਕੱਠ ਵੀ ਹੋਏ ਪੰਜਾਬ ਦੇ ਵਿੱਚ ਪਰ ਤੁਹਾਨੂੰ ਲੱਗਦਾਗਾ ਵੀ ਆਗੂ ਕੋਈ ਹੈਗਾਗਾ ਕੌਮ ਦਾ ਕਿ ਹਜੇ ਨਹੀਂ ਜਾਂ ਜਿਹੜੇ ਨਿੱਜੀ ਹਿੱਤ ਨੇ ਉਹ ਭਾਰੂ ਹੋ ਚੁੱਕੇ ਨੇ ਬ੍ਰੇਨ ਵਾਸ਼ ਹੋ ਚੁੱਕੇ ਨੇ ਲੋਕਾਂ ਦੇ ਤੁਸੀਂ ਕੀ ਸਮਝਦੇ ਹੋ ਪਹਿਲੀ ਗੱਲ ਤਾਂ ਰਤਨ ਜੀ ਵੇਖੋ ਜਦੋਂ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੁੰਦੀ ਆ ਬੜੇ ਦੁੱਖ ਨਾਲ ਕਹਿਣਾ ਪੈਂਦਾ ਵੀ ਉਦੋਂ ਹੀ ਸਰਕਾਰ ਜਿਹੜੀ ਆ ਪ੍ਰਕਾਸ਼ ਸਿੰਘ ਬਾਦਲ ਦੀ ਹੁੰਦੀ ਹੈ ਜੇ 1978 ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਨਿਰੰਕਾਰੀਆਂ ਇੱਥੇ ਬਦਲੀ ਸਿੱਖਾਂ ਨੇ ਮੱਕੇ ਜਾਣ ਕੇ ਕੀਤੀ ਜੀ ਸਿੱਖਾਂ ਨੂੰ ਚੈਲੰਜ ਕੀਤਾ ਜੀ ਸਾਡੇ ਸਿੰਘ 13 ਸ਼ਹੀਦ ਕੀਤੇ ਉਦੋਂ ਵੀ ਪ੍ਰਕਾਸ਼ ਸਿੰਘ ਬਾਦਲ ਦਾ ਹੀ ਰਾਜ ਸੀ ਜੇ ਪਿਆਰਾ ਪਨਿਆਰੇ ਵਾਲਾ ਜੰਮਿਆ ਇੱਥੇ ਉਹਨੇ ਬੇਅਦਬੀ ਕੀਤੀ ਉਦੋਂ ਵੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਰਾਜ ਸੀ 1997 ਦੇ ਵਿੱਚ ਅਤੇ ਜੇ ਬੇਅਦਬੀ ਜਿਹੜੀ ਆ ਇੱਕ ਜੂਨ ਨੂੰ ਪਿੰਡ ਜਵਾਹਰ ਸਿੰਘ ਵਾਲਾ ਗੁਰੂ ਮਹਾਰਾਜ ਦਾ ਸਰੂਪ ਚੋਰੀ ਹੁੰਦਾ ਵਾ ਡੇਰੇ ਦੇ ਬੰਦਿਆਂ ਵੱਲੋਂ ਜੀ ਤਾਂ ਉਹ ਐਲਾਨ ਕਰਦੇ ਆ ਕਿ ਤੁਹਾਡਾ ਗੁਰੂ ਅਸੀਂ ਚੱਕ ਲਿਆ ਤੁਹਾਡੇ 'ਚ ਹਿੰਮਤ ਹੈਗੀ ਹੈ ਅਤੇ ਲੱਭ ਲਓ ਉਦੋਂ ਵੀ ਰਾਜ ਪ੍ਰਕਾਸ਼ ਸਿੰਘ ਬਾਦਲ ਦਾ ਜਿਹੜਾ ਆਉਂਦਾ ਸੀ ਵੀ ਮੈਨੂੰ ਕੀੜੀ ਵੀ ਜਿਹੜੀ ਆ ਜਾਂਦੀ ਸੜਕ 'ਤੇ ਜਿਹੜੀ ਆ ਦਿਸਦੀ ਆ ਵੇਖੋ ਇਹਨਾਂ ਨੇ ਜਿਹੜੇ ਆਉਂਦੇ ਕੀੜੀ ਜਾਂਦੀ ਦਿਸਦੀ ਸਾਨੂੰ ਇਹਨਾਂ ਨੇ ਕਿਤੇ ਉਸ ਵੇਲੇ ਉਹ 2-3 ਜ਼ਿਲ੍ਹੇ ਜਾਂ ਉਹ 5-7 ਪਿੰਡ ਉਹ ਇਹਨਾਂ ਘੇਰੇ ਨਹੀਂ ਉੱਥੇ ਫੋਰਸ ਨਹੀਂ ਲਾਈ ਇਹਨਾਂ ਉਸ ਗੱਲ ਨੂੰ ਸੀਰੀਅਸ ਹੀ ਨਹੀਂ ਲਿਆ ਜੇ 2 ਬੰਦੇ ਜੇ ਉਹ ਘਰਾਂ ਤੱਕ ਪਹੁੰਚੀ ਪੁਲਿਸ ਇਹਨਾਂ ਪੁਲਿਸ ਵਾਪਸ ਬੁਲਾ ਲਈ ਵੀ ਤੁਸੀਂ ਇਹਨਾਂ ਬੰਦਿਆਂ ਨੂੰ ਨਹੀਂ ਫੜਨਾ ਸੋ ਮੇਰਾ ਕਹਿਣ ਤੋਂ ਭਾਵ ਆ ਵੀ ਇਹ ਸਾਰੇ ਜਿੰਨੇ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਅਪਮਾਨ ਸਿੱਖ ਪੰਥ ਨਾਲ ਤੱਕਾ ਉਹ ਬਾਦਲਾਂ ਦੇ ਰਾਜ ਦੇ ਵਿੱਚ ਹੀ ਜਿਹੜਾ ਵਾ ਕਿਉਂ ਹੋਇਆ ਅਤੇ ਹਰ ਵਾਰ ਹੋਇਆ ਅਤੇ ਹੁਣੇ ਵੀ ਬੇਅਦਬੀ ਇਹਨਾਂ ਦੇ ਰਾਜ ਦੇ ਵਿੱਚ ਹੋਈ 2 ਸਿੰਘ ਕੋਏ ਬਹਿਬਲ ਕਲਾਂ ਜਿਹੜੇ ਆ ਪੁਲਿਸ ਦੀ ਗੋਲੀ ਨਾਲ ਇਹਨਾਂ ਦੇ ਰਾਜ ਦੇ ਵਿੱਚ ਸ਼ਹੀਦ ਹੋਏ ਜਿਹੜੀ ਗੱਲ ਹੁਣ ਤੁਸੀਂ ਕਹਿ ਰਹੇ ਹਾਂ ਵੀ ਕੌਮ ਆਪਣਾ ਨਾਇਕ ਲੱਭ ਰਹੀ ਆ ਜੀ ਉਹ ਲੱਭਦਾ ਨਹੀਂ ਪਿਆ ਵੇਖੋ ਇਹ ਬਾਜਾਂ ਵਾਲੇ ਦੀ ਕੌਮ ਆ ਜੀ ਦਸ਼ਮੇਸ਼ ਪਿਤਾ ਦੀ ਕੌਮ ਆ ਜੀ ਇਹ ਸਾਡੀਆਂ ਕੌਮ ਦੀਆਂ ਨੀਹਾਂ 'ਚ ਛੋਟੇ ਸਾਹਿਬਜ਼ਾਦਿਆਂ ਵੱਡਿਆਂ ਸਾਹਿਬਜ਼ਾਦਿਆਂ ਦਾ ਮਾਤਾ ਗੁਜਰ ਕੌਰ ਦਾ ਜੀ ਖੂਨ ਆ ਇੱਥੇ ਪਿਆ ਗੁਰੂ ਅਰਜਨ ਦੇਵ ਸਾਹਿਬ ਜਿਹੜੇ ਸ਼ਹੀਦਾਂ ਦੇ ਬਾਨੀ ਆ ਉਹਨਾਂ ਦਾ ਖੂਨ ਇਹ ਸਮੇਂ ਸਮੇਂ ਸਾਨੂੰ ਗੁਰੂ ਸਾਹਿਬ ਆਪ ਹੀ ਆਗੂ ਭੇਜਦੇ ਰਹੇ ਆ ਜੀ ਭਾਵੇਂ ਬਾਬਾ ਬੰਦਾ ਸਿੰਘ ਬਹਾਦਰ ਭੇਜਿਆ ਬਾਬਾ ਦੀਪ ਸਿੰਘ ਭੇਜਿਆ ਮਹਾਰਾਜਾ ਰਣਜੀਤ ਸਿੰਘ ਭੇਜਿਆ ਸੰਤ ਬਾਬਾ ਜਰਨੈਲ ਸਿੰਘ ਭੇਜਿਆ ਖਾਲਸਾ ਪਿੰਡਾਂ ਵਾਲੇ ਭੇਜਿਆ ਇਹ ਕੌਮ 'ਚ ਆਪੇ ਹੀ ਗੁਰੂ ਨੇ ਕੋਈ ਕਲਾ ਵਰਤਾ ਕੇ ਆਗੂ ਜਿਹੜਾ ਵਾ ਪੈਦਾ ਹੁੰਦੇ ਆ ਨਾਇਕ ਬਣ ਜਾਂਦੇ ਆ ਸਮੇਂ ਸਮੇਂ ਸਾਰੇ ਵਰਤਾਰੇ ਵਰਤਦੇ ਰਹੇ ਆ ਹੁਣ ਭਾਈ ਗੁਰਦੇਵ ਸਿੰਘ ਕਿਉਂਕਿ ਜਿਨ੍ਹਾਂ ਦੇ ਸਮੁੱਚੀ ਸਿੱਖ ਕੌਮ ਮਾਣ ਕਰਦੀ ਸੀ ਜੀ ਜਿਨ੍ਹਾਂ ਨੂੰ ਪੁਲਿਸ ਨੇ ਝੂਠੇ ਪੁਲਿਸ ਮੁਕਾਬਲੇ 'ਚ ਸ਼ਹੀਦ ਕੀਤਾ ਸੀ ਅਤੇ ਉਹਦੀ ਇਨਕੁਆਇਰੀ ਇੱਕ ਪੁਲਿਸ ਅਫਸਰ ਤਿਵਾੜੀ ਨੇ ਜਿਹੜੀ ਆ ਕੀਤੀ ਸੀ ਅਤੇ ਬਾਦਲ ਨੇ ਉਹ ਵੀ ਜਨਤਕ ਨਹੀਂ ਕੀਤੀ ਅੱਜ ਤੱਕ 2-3 ਵਾਰ ਇਹਦਾ ਰਾਜ ਬਣ ਗਿਆ ਅਤੇ ਦੋਸ਼ੀਆਂ ਨੂੰ ਸਜ਼ਾਵਾਂ ਨਹੀਂ ਦਿੱਤੀਆਂ ਹੁਣ ਰਤਨ ਜੀ ਚਾਹੀਦਾ ਤਾਂ ਇਹ ਸੀ ਨਾ ਵੀ ਜਿਨ੍ਹਾਂ ਸਾਡੇ ਭਰਾ ਕਤਲ ਕੀਤੇ ਝੂਠੇ ਪੁਲਿਸ ਮੁਕਾਬਲੇ ਉਹਨਾਂ 'ਤੇ ਕੋਈ ਕਮਿਸ਼ਨ ਬਣਦਾ ਅਤੇ ਕੋਈ ਸਿੱਟ ਬਣਦੀ ਵੀ ਉਹ ਦੋਸ਼ੀ ਸਾਹਮਣੇ ਆਉਂਦੇ ਉਹਨਾਂ 'ਤੇ ਮੁਕੱਦਮੇ ਚੱਲਦੇ ਉਹ ਜੇਲ੍ਹਾਂ 'ਚ ਜਾਂਦੇ ਇੱਥੇ ਤਾਂ ਹੋਇਆ ਉਲਟ ਆ ਵੀ ਜਿਹੜੇ ਲੜਾਈਆਂ ਲੜਦੇ ਰਹੇ ਆ ਉਹ ਖਲਨਾਇਕ ਬਣਾਤੇ ਉਹ ਪਰਦੇ ਪਿੱਛੇ ਆਪਾਂ ਕਰਤੇ ਅਤੇ ਜਿਹੜੇ ਸਾਡੇ ਮੁੰਡੇ ਮਾਰਦੇ ਰਹੇ ਆ ਸਾਡੇ ਦੇ ਤਸ਼ੱਦਦ ਕਰਦੇ ਰਹੇ ਆ ਉਹ ਭਾਵੇਂ ਸਮੇਤ ਸਵੈਣੀ ਆ ਭਾਵੇਂ ਹਜ਼ਾਰ ਆਲਮ ਆ ਭਾਵੇਂ ਜਿੰਨੇ ਵੀ ਇਹ ਜ਼ਾਲਮ ਅਫਸਰ ਸੀ ਉਹ ਅਕਾਲੀ ਰਾਜ 'ਚ ਬਾਦਲਾਂ ਦੇ ਰਾਜ ਦੇ ਵਿੱਚ ਵੱਡੇ ਵੱਡੇ ਆ ਉਹਦੇ ਦਾ ਨਿੱਘ ਮਾਣਦੇ ਰਹੇ ਹੁਣ ਕਿੱਥੋਂ ਆਪਾਂ ਇਨਸਾਫ ਦੀ ਆਸ ਕਰੀਏ ਕਿਹਦੇ ਤੋਂ ਕਰੀਏ ਆਪਾਂ ਕਹਿੰਦੇ ਨਾ ਕਾਂਗਰਸ ਦਾ ਰਾਜ ਖਤਮ ਹੋ ਜੂਗਾ ਹੁਣ ਸਾਡਾ ਅਕਾਲੀਆਂ ਦਾ ਰਾਜ ਆਉਣਾ ਅਤੇ ਆਪਾਂ ਅੱਜ ਇਹ ਕਰ ਦਿਆਂਗੇ ਉਹ ਕਰ ਦਿਆਂਗੇ ਆਪਾਂ ਤਾਂ ਕਾਂਗਰਸੀਆਂ ਨਾਲ ਵੀ ਮਾੜੇ ਨਿਕਲੇ ਆਪਾਂ ਤਾਂ ਕਾਂਗਰਸੀਆਂ ਨਾਲ ਵੀ ਮਾੜੇ ਨਿਕਲੇ ਆਪਾਂ ਤਾਂ ਇਨਸਾਫ ਤਾਂ ਕੀ ਦੇਣਾ ਸੀ ਆਪਾਂ ਤਾਂ ਉਹੀ ਕੰਮ ਕੀਤਾ ਕਾਂਗਰਸ ਤੋਂ ਵੀ ਵੱਧ ਕੀਤਾ ਉਹੀ ਪੁਲਿਸ ਅਫਸਰ ਆਪਾਂ DGP ਲਾਤੇ
ਉਹੀ ਆਪਾਂ ਅਹੁਦੇਦਾਰ ਅਕਾਲੀ ਦਲ ਦੇ ਪੁਲਿਸ ਅਫਸਰ ਬਣਾਤੇ ਜਿਹਨਾਂ ਸਾਡੇ ਭੈਣ ਭਰਾ ਜਿਹੜੇ ਆ ਮਾਰੇ ਸੀ। ਸੋ ਰਤਨ ਜੀ ਹੁਣ ਸਾਡਾ ਇੱਕ ਵੇਖੋ ਯਤਨ ਆ, ਸਰਦਾਰ ਸੁਖਦੇਵ ਸਿੰਘ ਢੀਂਡਸਾ, ਸਰਦਾਰ ਰਣਜੀਤ ਸਿੰਘ ਬ੍ਰਹਮਪੁਰਾ, ਇਹ ਬਾਦਲਾਂ ਨਾਲ ਵੱਖ ਹੋਏ ਨੇ। ਪਹਿਲਾਂ ਅੰਦਰ ਬਹਿ ਕੇ ਲੜਾਈ ਲੜਦੇ ਰਹੇ ਆ ਅਕਾਲੀ ਦਲ ਦੇ ਅੰਦਰ, ਵੀ ਆਪਾਂ ਨੂੰ ਸੁਮੇ ਜਦੋਂ ਸੁਮੇਧ ਸੈਣੀ ਡੀ ਜੀ ਪੀ ਕਿਉਂ ਲਾਇਆ, ਫਿਰ ਉਹਦੀ ਬਦਲੀ, ਫਿਰ ਜਿਹੜਾ ਵਾ ਇਹ 1917 ਤੋਂ ਬਾਅਦ ਹਾਰ, ਆਪੋਜੀਸ਼ਨ 'ਚ ਵੀ ਨਾ ਆਉਣ, ਇਹਨਾਂ ਕੋਰ ਕਮੇਟੀ ਦੀ ਮੀਟਿੰਗ 'ਚ ਸੁਖਬੀਰ ਬਾਦਲ ਦਾ, ਸਰਦਾਰ ਸੁਖਦੇਵ ਸਿੰਘ ਢੀਂਡਸਾ, ਰਣਜੀਤ ਸਿੰਘ ਬ੍ਰਹਮਪੁਰਾ, ਸੇਵਾ ਸਿੰਘ ਸੇਖ ਖਾਨ ਦਾ ਅਸਤੀਫਾ ਮੰਗਣਾ, ਉਹਦਾ ਬਖਲਾ ਕੇ ਮੀਟਿੰਗ 'ਚੋਂ ਭੱਜਣਾ। ਮੈਂ ਮਨਜੀਤ ਸਿੰਘ ਜੀ ਰੋਕਣਾ ਚਾਹੂੰਗਾ, ਮਾਫੀ ਚਾਹੂੰਗਾ। ਜੀ ਜੀ ਜੀ, ਜਿਹੜੀ ਆਹ ਤੁਸੀਂ ਗੱਲ ਕਰੀ ਆ, ਮੇਰਾ ਅਗਲਾ ਪ੍ਰਸ਼ਨ ਸੀਗਾ ਸਰਦਾਰ ਸੁਖਦੇਵ ਸਿੰਘ ਢੀਂਡਸਾ ਨੂੰ ਲੈ ਕੇ ਅਤੇ ਰਣਜੀਤ ਸਿੰਘ ਬ੍ਰਹਮਪੁਰਾ ਨੂੰ ਲੈ ਕੇ, ਤੁਸੀਂ ਆਪ ਗੱਲ ਛੇੜਤੀ, ਤੁਹਾਨੂੰ ਕੀ ਲੱਗਦਾ ਗਾ ਵੀ ਜੇ ਸਲਾਬਤਪੁਰੇ ਪਹਿਲਾਂ ਇੱਕ ਚੀਜ਼ ਹੁੰਦੀ ਆ, ਉਸ ਤੋਂ ਬਾਅਦ 15 ਆਉਂਦੇ ਆਉਂਦੇ ਬੇਅਦਬੀ ਹੁੰਦੀ ਆ, ਕੀ ਤੁਹਾਨੂੰ ਲੱਗਦਾ ਵੀ ਹੁਣ ਕਹਿ ਰਹੇ ਨੇ ਵੀ ਸਾਡੀ ਜ਼ਮੀਰ ਜਾਗ ਗਈ, ਤੁਹਾਨੂੰ ਇਹ ਨਹੀਂ ਲੱਗਦਾ ਵੀ ਬਹੁਤੀ ਦੇਰ ਹੋ ਗਈ? ਸਿੱਖਾਂ ਦਾ ਖੂਨ ਆ, ਯੋਧੇ ਬਹਾਦਰਾਂ ਦੀ ਕੌਮ ਆ, ਇੰਨਾ ਸਮਾਂ ਲੱਗਦਾ ਜ਼ਮੀਰ ਜਗਾਉਣ ਵਾਸਤੇ? ਤੁਸੀਂ ਵੀ ਹੁਣ ਉਸ ਪਾਰਟੀ ਦੇ ਜਿਹੜਾ ਨਵਾਂ ਅਕਾਲੀ ਦਲ ਬਣਿਆ, ਨਵਾਂ ਫਰੰਟ ਬਣਿਆ ਗਾ, ਉਹਦੇ ਵਿੱਚ ਸ਼ਾਮਲ ਹੋ, ਤੁਹਾਨੂੰ ਲੱਗਦਾ ਵੀ ਕਿਤੇ ਨਾ ਕਿਤੇ ਕੁਛ ਹਜੇ ਵੀ ਗੜਬੜ ਲੱਗਦਾ ਗਾ, ਕੋਈ ਹੋਰ ਚੀਜ਼ ਵੀ ਹੋ ਸਕਦੀ ਆ, ਕਿਉਂਕਿ ਪਹਿਲਾਂ ਵੀ ਇਹ ਚੀਜ਼ਾਂ ਹੁੰਦੀਆਂ ਇਹਨਾਂ? ਪਹਿਲਾਂ ਅਤੇ ਹੁਣ ਵਾਲਾ ਰਤਨ ਜੀ ਬੜਾ ਫਰਕ ਆ। ਇਹ ਸਾਨੂੰ ਅੰਦਰ ਦੀਆਂ ਦਾ ਵੀ ਪਤਾ ਵਾ, ਪਹਿਲੀਆਂ ਦਾ ਵੀ ਪਤਾ, ਅਤੇ ਸਾਨੂੰ ਹੁਣ ਵਾਲੀਆਂ ਗੱਲਾਂ ਦਾ ਵੀ ਪਤਾ ਵੀ ਅੰਦਰ ਬਹਿ ਕੇ ਇਹਨਾਂ ਨੇ ਲੜਾਈ ਲੜੀ ਆ। ਜਿਹੜੇ ਬੰਦੇ ਪਾਰਟੀਆਂ 'ਚ ਹੁੰਦੇ ਆ ਉਹਨਾਂ ਪਾਰਟੀਆਂ ਦਾ ਡਿਸਿਪਲਿਨ ਵੀ ਵੇਖਣਾ ਹੁੰਦਾ ਵਾ, ਅਤੇ ਆਪਣੀ ਆਵਾਜ਼ ਵੀ ਬੰਦ ਕਰਨੀ ਹੁੰਦੀ। ਇਹਨਾਂ ਸਮੇਂ ਸਮੇਂ ਸੁਮੇਧ ਸੈਣੀ ਦੀ ਬਦਲੀ ਵੀ ਢੀਂਡਸਾ ਸਾਹਿਬ ਬ੍ਰਹਮਪੁਰਾ ਸਾਹਿਬ ਨੇ ਕਰਵਾਈ ਇਹ ਬੇਅਦਬੀ ਤੋਂ ਬਾਅਦ, ਇਹ ਵੀ ਗੱਲ ਅੰਦਰ ਦੀ ਆ। ਸੁਖਬੀਰ ਬਾਦਲ ਦਾ ਅਸਤੀਫਾ ਮੰਗਿਆ, ਇਹ ਵੀ ਮੀਟਿੰਗ ਦੀ ਗੱਲ ਆ, ਇਹ ਵੀ ਢੀਂਡਸਾ ਸਾਹਿਬ ਬ੍ਰਹਮਪੁਰਾ ਸੇਖਵਾਂ ਸਾਹਿਬ ਇਹਨਾਂ ਨੇ ਮੰਗਿਆ ਉਹਦਾ ਜੀ। ਸੋ ਹੁਣ ਇਹ ਗੱਲ ਆ ਕਿ ਬਾਦਲਾਂ ਦਾ ਜਿਹੜਾ ਬਦਲ ਆ ਜੀ, ਉਹ ਜਿਹੜਾ ਹੁਣ ਜਿਹੜਾ ਵਾ ਬਣਨਾ ਵਾ ਸ਼੍ਰੋਮਣੀ ਅਕਾਲੀ ਦਲ ਸੰਯੁਕਤ, ਢੀਂਡਸਾ ਸਾਹਿਬ ਦੀ ਜਿਹੜੀ ਅਗਵਾਈ ਕਰ ਰਹੇ ਆ, ਪ੍ਰਧਾਨਗੀ ਕਰ ਰਹੇ ਆ, ਬ੍ਰਹਮਪੁਰਾ ਸਾਹਿਬ ਸਾਥ ਦੇ ਰਹੇ, ਉਹ ਸਾਡੇ ਸਰਪ੍ਰਸਤ ਨੇ। ਸੋ ਇਹ ਜਿਹੜੀ ਇੱਕ ਟੀਮ ਬਣੀ ਆ, ਕੌਮ ਵੀ ਦੇਸ਼ ਵਿਦੇਸ਼ ਦੇ ਲੋਕਾਂ ਦੇ ਵੀ ਸਾਨੂੰ ਫੋਨ ਆਉਂਦੇ ਆ ਵੀ ਯਾਰ ਅਸੀਂ ਆਪ 'ਤੇ ਆਸਾਂ ਰੱਖੀਆਂ ਸੀ ਤੀਸਰੇ ਫਰੰਟ ਦੀਆਂ, ਸਾਡੀਆਂ ਪੂਰੀਆਂ ਨਹੀਂ ਹੋਈਆਂ, ਉਹ ਆਪਣੀਆਂ ਆਪੇ ਗਲਤੀਆਂ ਕਰਕੇ ਰਾਜ ਜਿਹੜਾ ਵਾ ਕਾਂਗਰਸ ਨੂੰ ਦੇ ਗਏ ਜੀ, ਬਾਦਲਾਂ ਨੂੰ ਲੋਕ ਵੇਖਣਾ ਨਹੀਂ ਚਾਹੁੰਦੇ। ਅਤੇ ਜਦੋਂ ਇਹ ਆਪਸ ਵਿੱਚ ਪਾਟੋ ਧਾੜ ਕੇ ਗਏ ਅਤੇ ਅਸੀਂ ਕੈਪਟਨ ਉਹ ਵੇਖਿਆ ਜਿਹੜਾ ਬਾਦਲਾਂ ਨੂੰ ਅੰਦਰ ਕਰਦਾ ਸੀ, ਪੰਜਾਬ ਦੇ ਲੋਕਾਂ ਨੇ ਬਾਹਰ ਦੇ ਸਿੱਖਾਂ ਨੇ ਵੀ ਸਾਰਾ ਉਹ ਭਰੋਸਾ ਕਰ ਲਿਆ ਵੀ ਯਾਰ ਇਹ ਬਾਦਲ ਨੂੰ ਫੜ ਕੇ ਹੋਈ ਅੰਦਰ ਦਊਗਾ, ਖਾਸ ਕਰਕੇ ਜਿਹੜਾ ਗੁੜਕਾ ਸਾਹਿਬ ਫੜ ਕੇ ਹੱਥ 'ਚ ਉਹਨੇ ਕਸਮ ਖਾਧੀ ਨਾ, ਕੌਮ ਨੇ ਇਦੋਂ ਵੱਡੀ ਗੱਲ ਕੀ ਹੁੰਦੀ ਆ, ਤਬਾਰ ਕਰ ਗਈ ਅਤੇ ਕੌਮ ਨੇ ਕੈਪਟਨ ਨੂੰ ਜਿਹੜਾ ਵਾ ਰਾਜ ਭਾਗ ਦੇ ਦਿੱਤਾ, ਪਰ ਉਹ ਕੁੱਤੀ ਚੋਰਾਂ ਨਾਲ ਰਲ ਗਈ, ਗੱਲ ਉੱਥੇ ਕਰੇਗੀ, ਕਿਹੜਾ ਇਨਸਾਫ ਦੇਵੇ ਸਾਨੂੰ? ਮਨਜੀਤ ਸਿੰਘ ਜੀ ਤੁਸੀਂ ਇਹ ਗੱਲ ਕਹੀ ਆ ਵੀ ਸਾਨੂੰ ਸਭ ਕੁਛ ਪਤਾ, ਤੁਸੀਂ ਅੰਦਰੋਂ ਨੇੜੇ ਹੋ, ਤੁਹਾਨੂੰ ਸਭ ਕੁਛ ਪਤਾ, ਲੋਕਾਂ ਦੇ ਦਿਮਾਗ 'ਚ ਕਿਵੇਂ ਗੱਲ ਪਾਓਗੇ? ਕੀ ਤੁਸੀਂ ਇਹ ਨਹੀਂ ਮੰਨਦੇ ਤੁਸੀਂ ਇੱਕ ਗਲਤੀ ਮੰਨੀ ਆ ਵੀ ਉਹੜਾ ਤੀਜਾ ਬਦਲ ਦੇਖ ਰਹੇ ਸੀ ਉਹਦੇ ਕਰਕੇ ਕੁਛ ਗੜਬੜ ਹੋ ਗਈ ਅਤੇ ਕੁਛ ਚੀਜ਼ ਹੋਰ ਹੋ ਗਈ, ਰਿਜ਼ਲਟ ਕੁਛ ਹੋਰ ਆ ਗਿਆ? ਹੁਣ ਗੱਲ ਕਰਦੇ ਹਾਂ ਸ਼੍ਰੋਮਣੀ ਅਕਾਲੀ ਦਲ, ਬਾਦਲ, ਕਾਂਗਰਸ, ਆਮ ਆਦਮੀ ਪਾਰਟੀ, ਚੌਥਾ ਢੀਂਡਸਾ ਗਰੁੱਪ ਜਿਹਦੇ ਤੁਸੀਂ ਵਿੱਚ ਸ਼ਾਮਲ ਹੋ, ਪੰਜਵੀਂ BJP, ਅਤੇ ਛੇਵਾਂ ਇੱਕ ਹੋਰ ਬਣੂਗਾ ਹੀ ਬਣੂਗਾ ਪੰਜਾਬ ਦੇ ਵਿੱਚ, ਚਾਹੇ ਆਜ਼ਾਦ ਖੜਾਉਣ ਹੋ, ਚਾਹੇ ਜਿਵੇਂ ਹੋਵੇ, ਕੁਛ ਵੀ ਹੋਵੇ, ਕਿਸਾਨੀ ਅੰਦੋਲਨ 'ਚੋਂ ਕੁਛ ਨਾ ਕੁਛ ਤਾਂ ਹੋਣਾ ਹੀ ਆ, ਚਾਹੇ ਥੋੜ੍ਹੀਆਂ ਸੀਟਾਂ 'ਤੇ ਹੀ ਕੁਛ ਹੋ ਜੇ। ਤੁਹਾਨੂੰ ਲੱਗਦਾ ਗਾ ਵੀ 6 ਚਿਹਰੇ ਹੋ ਜਾਣਗੇ ਇੱਕ ਸੀਟ ਦੇ ਉੱਤੇ, ਕੀ ਤੁਹਾਨੂੰ ਲੱਗਦਾ ਗਾ ਵੀ ਜਿਹੜਾ ਉਹ ਤੀਜੇ ਬਦਲ ਦੇਖਦੇ ਦੇਖਦੇ ਫਿਰ ਉੱਥੇ ਪਹਿਲੇ ਜਾਂ ਦੂਜੇ 'ਤੇ ਆ ਕੇ ਗੱਡੀ ਖੜ੍ਹ ਜਾਣੀ ਹੈ? ਨਹੀਂ ਰਤਨ ਜੀ, ਇਹ ਗੱਲ ਆ ਵੇਖੋ, ਅੱਜ ਅਸੀਂ ਜੋ ਮਰਜ਼ੀ ਦਾਅਵਾ ਕਰੀਏ, ਆਪ ਜੋ ਮਰਜ਼ੀ ਦਾਅਵਾ ਕਰੇ, BJP ਜੋ ਮਰਜ਼ੀ ਦਾਅਵਾ ਕਰੇ, ਕਿਸਾਨ ਜੋ ਮਰਜ਼ੀ ਦਾਅਵਾ ਕਰਨ, ਹੋਰ ਛੋਟੇ ਮੋਟੇ ਜਿਹੜੇ ਗਰੁੱਪ ਜੋ ਵੱਖਰੇ ਦਾਅਵਾ ਕਰਨ, ਇਸ ਵੇਲੇ ਜੇ ਕੋਈ ਬੰਦਾ ਗੱਲ ਕਵੇ ਕਿ ਮੈਂ ਇਕੱਲਾ ਪੰਜਾਬ ਜਿੱਤ ਲਊਗਾ, ਨਹੀਂ ਜਿੱਤਿਆ ਜਾ ਸਕਦਾ। ਇਹਨਾਂ ਦੋਨਾਂ ਜਗੀਰਦਾਰ ਪਰਿਵਾਰਾਂ ਕੋਲ, ਇਹਨਾਂ ਘਰਾਣਿਆਂ ਤੋਂ, ਬਾਦਲ ਕੈਪਟਨਗੀਆਂ ਤੋਂ, ਕਾਂਗਰਸ ਅਤੇ ਬੇਅਦਬੀ ਦਲ ਵਾਲਿਆਂ ਤੋਂ ਜੀ, ਜੇ ਤੀਸਰਾ ਕੋਈ ਬਦਲ ਜਿਹੜਾ ਬਣਦਾ ਨਾ, ਉਹ ਰਲ ਕੇ ਬਣਾਉਣਾ ਪੈਣਾ ਵਾ,
ਉਹਦੀਆਂ ਕੋਸ਼ਿਸ਼ਾਂ ਵੀ ਚੱਲ ਰਹੀਆਂ, ਆਮ ਪਾਰਟੀ ਨਾਲ ਵੀ ਗੱਲ ਚੱਲਣ ਡਈ ਆ, ਹੋਰ ਵੀ ਕਈ ਛੋਟੇ ਮੋਟੇ ਜਿਹੜੇ ਕਈ ਗਰੁੱਪ ਹੈਗੇ ਆ ਉਹ 'ਚ ਗੱਲ ਚੱਲ ਰਹੀ ਆ। ਇਹ ਸਾਰਿਆਂ ਨੂੰ ਪਤਾ ਵਾ ਕਿ ਜਦੋਂ ਹੀ ਇਹ ਸਾਰੇ ਇਕੱਠੇ ਹੋ ਗਏ, ਸਾਰਿਆਂ 'ਤੇ ਪ੍ਰੈਸ਼ਰ ਆ, ਬਾਹਰ ਦੇ ਸਿੱਖਾਂ ਦਾ ਵੀ ਪ੍ਰੈਸ਼ਰ ਆ, ਆਪ 'ਤੇ ਵੀ ਪ੍ਰੈਸ਼ਰ ਆ, ਸਾਡੇ 'ਤੇ ਵੀ ਪ੍ਰੈਸ਼ਰ ਆ, ਹੋਰ ਵੀ ਜਿਹੜੇ ਕੋਈ ਸਿੰਘ ਆਪਣੇ ਵਿਚਰਦੇ ਛੋਟੇ ਗਰੁੱਪ ਆ ਉਹਨਾਂ ਸਾਰਿਆਂ 'ਤੇ ਪ੍ਰੈਸ਼ਰ ਆ ਵੀ ਜੇ ਤੁਸੀਂ ਇਕੱਠੇ ਹੁੰਦੇ ਆ ਫਿਰ ਅਸੀਂ ਸਾਥ ਦੇਵਾਂਗੇ ਤੁਹਾਡਾ। ਇਹ 1 ਅਕਤੂਬਰ ਤੱਕ ਇਹ ਸਾਰੇ ਇੱਕ ਮੰਚ 'ਤੇ ਇਕੱਠੇ ਆ ਜਾਣੇ ਆ, ਇੱਕ ਵਧੀਆ ਜਿਹੜਾ ਵਾ ਫਰੰਟ ਬਣਨਾ ਵਾ, ਅਤੇ ਵਧੀਆ ਪੰਜਾਬ 'ਚ ਸਵੇਰ ਚੜ੍ਹੂ, ਅਤੇ ਵਧੀਆ ਇੱਕ ਬਦਲ ਜਿਹੜਾ ਵਾ ਆਣ ਕੇ ਪੰਜਾਬ ਦੀ ਸਤਾ ਚੰਗੇ ਲੋਕਾਂ 'ਚ ਪਾਉਣ। ਜਾਂਦੇ ਜਾਂਦੇ ਮੈਂ ਇੱਕ ਹੋਰ ਪ੍ਰਸ਼ਨ ਪੁੱਛਣ ਜਾਊਂਗਾ। ਓਪੋਜੀਸ਼ਨ ਦੇ ਵਿੱਚ ਵੱਡੀ ਪਾਰਟੀ ਜਿਹੜੀ ਪਿਛਲੀਆਂ ਵੋਟਾਂ ਦੇ ਵਿੱਚ ਆਮ ਆਦਮੀ ਪਾਰਟੀ ਬਣਦੀ, ਤੁਸੀਂ ਕਿਹਾ ਵੀ ਉਹਦੇ ਨਾਲ ਵੀ ਸਮਝੌਤਾ ਹੋ ਸਕਦਾ, ਪਰ ਇੱਕ ਗੱਲ ਇਹ ਵੀ ਹੈ ਵੀ ਹਾਈ ਕਮਾਂਡ ਤਾਂ ਉਹਨਾਂ ਦੀ ਵੀ ਦਿੱਲੀ ਬੈਠੀ ਆ। ਪੰਜਾਬ ਦੇ ਵਿੱਚੋਂ ਖਾਸ ਕਰਕੇ ਕੋਈ ਵੀ ਸੂਬੇ ਦੀ ਅਸੀਂ ਗੱਲ ਕਰਦੇ ਹਾਂ, ਖੇਤਰੀ ਪਾਰਟੀ, ਖੇਤਰੀ ਪਾਰਟੀ ਬਹੁਤ ਵੱਡੀ ਇੰਪੋਰਟੈਂਸ ਰੱਖਦੀ ਆ। ਉਹੋ ਜਿਹਾ ਕੋਈ ਚਿਹਰਾ ਹੋ ਸਕਦਾ ਗਾ ਲੋਕ ਟਰੱਸਟ ਕਰਨਗੇ ਅਜਿਹੇ ਚਿਹਰੇ 'ਤੇ? ਆਮ ਆਦਮੀ ਪਾਰਟੀ ਨਾਲ ਤੁਸੀਂ ਕਿਹਾ ਵੀ ਅਸੀਂ ਗੱਠਜੋੜ ਕਰ ਰਹੇ ਹਾਂ, ਸਾਡੀ ਗੱਲਬਾਤ ਚੱਲ ਰਹੀ ਆ, ਕੀ ਤੁਹਾਡੀ ਪਾਰਟੀ ਜਾਂ ਖੇਤਰੀ ਚਿਹਰਾ ਵੱਡਾ ਚਿਹਰਾ ਹੋ ਸਕਦਾ, ਚਾਹੇ ਇਕੱਠ ਕਰਕੇ ਇਕੱਠਿਆਂ ਦੀ ਹੀ ਸਰਕਾਰ ਬਣੇ, ਪਰ ਵੱਡਾ ਚਿਹਰਾ ਖੇਤਰੀ ਪਾਰਟੀ, ਪੰਜਾਬ ਦੀ ਨੁਮਾਇੰਦਗੀ, ਪੰਜਾਬ ਦਾ ਮੁੱਖ ਮੰਤਰੀ, ਕੀਰਤਪੁਰ ਦਾ ਜੇ ਅਸੀਂ ਮਤੇ ਦੀ ਗੱਲ ਕਰਦੇ ਸਿੱਖ ਚਿਹਰਾ? ਵੇਖੋ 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 ਰਤਨ ਜੀ, ਜਿਹੜੀ ਗੱਲ ਤੁਸੀਂ ਕਹੀ ਆ ਨਾ, ਚਿਹਰੇ ਦੀ ਗੱਲ ਕਹੀ ਆ ਜਾਂ ਗੱਠਜੋੜ ਦੀ ਗੱਲ ਕਹੀ ਆ, ਪਹਿਲੀ ਤਾਂ ਗੱਲ ਆ ਵੀ ਅਕਾਲੀ ਦਲ ਦੇ ਵਿੱਚ ਬਹੁਤ ਵੱਡੇ ਵੱਡੇ ਲੀਡਰ ਆ ਜਿਹੜੇ ਢੀਂਡਸਾ ਸਾਹਿਬ ਦੇ ਸੰਪਰਕ 'ਚ ਨੇ। ਹਾਲੇ ਸਾਰੇ ਜਿਹੜੇ ਰਾਜਨੀਤਿਕ ਲੀਡਰ ਨੇ ਧਰਮੀ ਲੋਕ ਕੁਛ ਹੁੰਦੇ ਆ, ਬਾਕੀ ਸਭ ਲੋਕ ਕੁਰਸੀਆਂ ਨਾਲ ਵੱਜੇ ਹੁੰਦੇ ਆ ਜੀ, ਕਿ ਮੈਨੂੰ ਕਿਹੜੀ ਪਾਰਟੀ ਦੀ ਟਿਕਟ ਅਤੇ ਕਿਹੜਾ ਚਿਹਰਾ ਮੈਨੂੰ ਜਿਤਾ ਸਕਦਾ ਜੀ। ਜਿੱਦਣ ਹੁਣ ਬ੍ਰਹਮਪੁਰਾ ਸਾਹਿਬ ਇਕੱਠੇ ਹੋ ਗਏ, ਢੀਂਡਸਾ ਸਾਹਿਬ ਇਕੱਠੇ ਹੋ ਗਏ ਆ, ਇੱਕ ਪ੍ਰਭਾਵਸ਼ਾਲੀ ਸਾਡੀ ਪਾਰਟੀ ਬਣ ਗਈ ਆ ਜੀ। ਹੁਣ ਸਾਰੇ ਹੀ ਇਸ ਵੇਲੇ ਢੀਂਡਸਾ ਸਾਹਿਬ ਵੱਲ ਤੱਕਦੇ ਆ, ਢੀਂਡਸਾ ਸਾਹਿਬ ਨੂੰ ਕੋਈ ਟੱਪ ਕੇ ਕੋਈ ਇਗਨੋਰ ਕਰਕੇ ਪੰਜਾਬ ਦੀ ਰਾਜਨੀਤੀ ਨਹੀਂ ਅੱਜ ਦੀ ਕਰ ਸਕਦਾ, ਕਿਉਂਕਿ ਪੰਜਾਬ ਦੀ ਵਿੱਚ ਗੁਰੂਆਂ ਪੀਰਾਂ ਫਕੀਰਾਂ ਦੀ ਧਰਤੀ ਆ। ਇੱਥੇ ਜਦੋਂ ਵੀ ਗੱਲ ਤੁਰਨੀ ਆ ਸਿੱਖ ਪਾਰਟੀ ਦੀ ਤੁਰਨੀ ਆ, ਸਿੱਖ ਚਿਹਰਿਆਂ ਦੀ ਗੱਲ ਤੁਰਨੀ ਆ, ਉਦੋਂ ਬਗੈਰ ਗੱਲ ਤੁਰਨੀ ਨਹੀਂ ਆ। ਉਹਦੀਆਂ ਸਾਰੀਆਂ ਆਸਾਂ ਉਮੀਦਾਂ ਹਲੇ ਜਿਹੜੀਆਂ ਨੇ ਢੀਂਡਸਾ ਸਾਹਿਬ 'ਤੇ ਜਿਹੜੀਆਂ ਨੇ ਬੱਝੀਆਂ ਹੋਈਆਂ ਨੇ, ਭਾਵੇਂ ਗੱਠਜੋੜ ਦੀਆਂ ਨੇ, ਭਾਵੇਂ ਬਾਦਲਕਿਆਂ ਦੇ ਅੰਦਰ ਜਿਹੜੇ ਬੰਦੇ ਬੈਠੇ ਆ, ਵੀ ਸਾਨੂੰ ਜੇ ਕੋਈ ਜਿਤਾ ਸਕਦਾ ਇਹਨਾਂ ਨੂੰ, ਬਾਦਲਕਿਆਂ ਨੂੰ ਤਾਂ ਵੋਟ ਕਿਸੇ ਨੇ ਪਾਉਣੀ ਨਹੀਂ। ਜੇ ਅਸੀਂ MLA ਦੁਬਾਰਾ ਬਣ ਸਕਦੇ ਹਾਂ, ਉਹ ਕੌਣ ਬਣਾ ਸਕਦਾ? ਉਹ ਸਾਨੂੰ ਢੀਂਡਸਾ ਸਾਹਿਬ ਬਣਾ ਸਕਦੇ, ਸੰਯੁਕਤ ਅਕਾਲੀ ਦਲ ਬਣਾ ਸਕਦਾ ਉੱਥੋਂ ਆਪ। ਸੋ ਇਹ ਸਾਰਾ ਤੁਹਾਨੂੰ ਦੱਸਿਆ ਵਾ ਵੀ ਇੱਕ ਕਰੋਨੇ ਦਾ ਕਰੋਪ ਹੋਣ ਕਰਕੇ ਜਿਹੜਾ ਵਾ ਕਈ ਖੜੋਤਾਂ ਆ ਗਈਆਂ, ਹੁਣ ਉਹ ਕਿਤੇ ਦਾ ਕਿਤੇ ਪਾਰਟੀ ਕੱਢ ਕੇ ਜਿਹੜੀ ਆ ਲੈ ਜਾਣੀ ਸੀ। ਸਾਨੂੰ ਇਹ ਵੀ ਕਈ ਗੱਲਾਂ ਜਿਹੜੀਆਂ ਨੇ ਸਾਡੀ ਖੜੋਤ ਜਿਹੜੀ ਆ ਬਣੀ ਆ, ਪਰ ਇਹ ਆ ਵੀ ਹੁਣ ਥੋੜ੍ਹਾ ਜਿਹਾ ਕਰੋਨੇ ਦਾ ਵੀ ਕਰੋਪ ਘੜਨਾ ਸ਼ੁਰੂ ਹੋ ਗਿਆ ਵਾ, ਅਤੇ ਇਲੈਕਸ਼ਨਾਂ ਵੀ 22 ਵਾਲੀਆਂ ਸਿਰ 'ਤੇ ਤੁਰੀਆਂ ਆਉਂਦੀਆਂ ਨੇ। ਹਰੇਕ ਪੋਲੀਟੀਕਲ ਬੰਦੇ ਨੇ ਆਪਣਾ ਭਵਿੱਖ ਜਿਹੜਾ ਵਾ ਧੋਲਣਾ, ਅਤੇ ਭਵਿੱਖ ਜਿਹੜਾ ਚੰਗਾ ਪਾਰਟੀ ਦਾ ਅਕਸ ਹੋਵੇ, ਉਹਦਾ ਚੰਗਾ ਲੋਕਾਂ 'ਚ ਕ੍ਰੈਡੀਬਿਲਟੀ ਹੋਵੇ, ਲੋਕਪ੍ਰਿਯਤਾ ਹੋਵੇ, ਵੀ ਕਿਹੜਾ ਬੰਦਾ ਮੈਨੂੰ ਜਿਤਾ ਸਕਦਾ, ਕਿਹਦੀ ਟਿਕਟ ਜਿਤਾ ਸਕਦੀ, ਅਤੇ ਲੋਕਾਂ ਢੀਂਡਸਾ ਸਾਹਿਬ ਵੱਲ ਹੀ ਆਉਣਾ, ਹੋਰ ਕਿੱਧਰ ਜਾਣਾ ਲੋਕਾਂ ਨੇ? ਕਾਂਗਰਸ ਵੱਲ ਤਾਂ ਜਾਣਾ ਨਹੀਂ ਕਿਸੇ ਨੇ, ਨਾ ਅਕਾਲੀ ਦਲ ਵੱਲ ਜਾਣਾ। ਜਿਹੜੇ ਸਿੱਖ ਚਿਹਰੇ ਆ ਉਹਨਾਂ ਢੀਂਡਸਾ ਸਾਹਿਬ ਕੋਲ ਹੀ ਆਉਣਾ, ਹੋਰ ਕਿਤੇ ਨਹੀਂ ਜਾਣਾ ਉਹਨੂੰ ਜੀ। ਅਤੇ ਸੋ ਇਹ ਪੰਜਾਬ ਦੇ ਵਿੱਚ ਅਕਾਲੀ ਦਲ ਮਾੜਾ ਨਹੀਂ, ਅਕਾਲੀ ਦਲ ਦੀ ਕਮਾਂਡ ਬਾਦਲਕਿਆਂ ਦੇ ਹੱਥ ਮਾੜੀ ਆ। ਅਸੀਂ ਸਾਰੇ ਅਕਾਲੀ ਦਲ ਦੇ ਸਾਰੇ ਅਕਾਲੀ ਲੀਡਰਾਂ ਦੇ ਅਸੀਂ ਵਿਰੁੱਧ ਨਹੀਂ ਹਾਂ, ਅਸੀਂ ਤਾਂ ਸਿਰਫ ਬਾਦਲਾਂ ਦੇ ਵਿਰੁੱਧ ਹਾਂ ਜਿਨ੍ਹਾਂ ਦੇ ਹੱਥ 'ਚ ਕਮਾਂਡ ਆ, ਜਿਹੜੇ ਗਲਤ ਫੈਸਲੇ ਕਰਦੇ ਆ, ਕਰਵਾਉਂਦੇ ਆ, ਕੌਮ ਦਾ ਨੁਕਸਾਨ ਕਰਦੇ ਆ। ਬਾਕੀ ਦੇ ਸਾਰੇ ਕੋਈ ਲੀਡਰ ਵੱਡੇ ਵੱਡੇ ਕੁਰਬਾਨੀਆਂ ਵਾਲੇ ਬੈਠੇ ਆ, ਪਰ ਉਹ ਸਮੇਂ ਦੀ ਉਡੀਕ ਨੇ, ਜਿਨ੍ਹਾਂ ਦੇ ਤੁਸੀਂ ਵਿਰੁੱਧ ਨਹੀਂ ਹੋ, ਤੁਹਾਡੇ ਸੰਪਰਕ 'ਚ ਨੇ, ਸੰਪਰਕ 'ਚ ਨੇ ਜੀ। ਪੂਮਾ ਜੀ, ਤੁਸੀਂ ਸਮਾਂ ਦਿੱਤਾ, ਤੁਹਾਡਾ ਧੰਨਵਾਦ ਜੀ। ਬਹੁਤ ਬਹੁਤ ਧੰਨਵਾਦ ਜੀ, ਤੁਹਾਡੇ ਚੈਨਲ ਦਾ ਖਾਸ ਕਰਕੇ ਬਹੁਤ ਧੰਨਵਾਦ ਜੀ, ਅਤੇ ਦੇਸ਼ ਵਿਦੇਸ਼ ਦੀਆਂ ਜਿਹੜੀਆਂ ਸੰਗਤਾਂ ਜਿਨ੍ਹਾਂ ਦੇ ਰੂਬਰੂ ਤੁਸੀਂ ਆਉਣ ਦਾ ਜਿਹੜਾ ਵਾ ਮੌਕਾ ਦਿੱਤਾ, ਅਤੇ ਸਮੂਹ ਸੰਗਤਾਂ ਦਾ ਵੀ ਬਹੁਤ ਬਹੁਤ ਧੰਨਵਾਦ, ਤੁਹਾਡਾ ਦੁਬਾਰਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ ਜੀ। ਸੋ ਦੋਸਤੋ, ਇਹ ਸੀ ਮਨਜੀਤ ਸਿੰਘ ਭੂਮਾ, ਜਿਨ੍ਹਾਂ ਨੇ ਅਸਲ ਦੇ ਵਿੱਚ ਅੱਜ ਦੀ ਜਿਹੜੀ ਮੁਲਾਕਾਤ ਆ, ਤੁਸੀਂ ਸਮਝ ਲਈ ਹੋਣੀ ਆ ਵੀ ਅਸਲ ਦੇ ਵਿੱਚ ਅੱਜ ਦੀ ਮੁਲਾਕਾਤ ਦਾ ਕੀ ਮੰਤਵ ਸੀਗਾ। ਧਰਮਯੁੱਧ ਮੋਰਚੇ ਤੋਂ ਜਿਹੜੀ ਗੱਲ ਸ਼ੁਰੂ ਹੋਈ ਜਾਂ ਉਦੋਂ ਪਹਿਲਾਂ ਤੋਂ ਜਿਹੜੀ ਰਾਜਸੀ ਗੱਲਾਂ ਸ਼ੁਰੂ ਹੁੰਦੀਆਂ ਇੰਨਾ ਪੰਜਾਬ ਦੇ ਵਿੱਚ, ਅਤੇ 93 ਆਉਂਦੇ ਆਉਂਦੇ ਪੰਜਾਬ ਦੀ ਕੀ ਤਸਵੀਰ ਰਹੀ, ਅਤੇ 93 ਤੋਂ ਬਾਅਦ
की तस्वीर बदली तो पंजाब की नवी आने वाली तस्वीर किहो जी होगी इहदा एक असी तुहाडे सामने एक नक्शा पेश कीता। उम्मीद करते हैं अज की मुलाकात तुहानू पसंद आई होगी। हुण अपने दोस्त रतनदीप सिंह धालीवाल नूं दिओ इजाजत, देखते रहो आर एम बी टैलीविजन। धन्यवाद जी।